हाफ के जी 600 दैट मीन्स 1 के जी इन 1200। ठीक है ठीक है, 1200 रुपए किलो दे हिसाब नाल अंगूर बिक दे आगे। 500 पीस 1 पीस पैदा एक 600 पर पीस 1 पीस है 600 रुपए दा भाई एक अनार 2000 पर केजी। ठीक है भाई 2000 रुपए दा है किलो बेच 1000 पर केजी। नींबू 1000 किलो। ओके व्हाट इज द प्राइस ऑफ दिस संगल? 950 950 रुपए दा संगल है भाई। आ सत श्री अकाल जी, सारे नूं स्वागत कर रहा श्रीलंका के एक होर नवे ब्लॉग के विच। ते कोलंबो दे विच आपां घूम रहे हैं, तो अज जिहड़ा कोलंबो दे विच अज दी वीडियो दे विच आपां तुहानूं ब्लॉग दिखाउणा गा वह इत्थे दे लोकल मार्केट भी, क्योंकि बड़े एक बड़े क्राइसिस तो बाहर निकलिया गया श्रीलंका, बहुत बड़ा इत्थे क्राइसिस चलिया, तो उहदे बाद हुण की हालात ने इत्थे, है ना, किन्ना क महंगा किन्ना क सस्ता गा, की रेट पा चीज़ा बिकदियां ने, वह सारा कुछ इस वीडियो दे विच आपां तुहानूं दिखावांगे। तो अज जिहड़ा अपना इंडिया का 500 रुपया गा वो स्पेंड करांगे आपां, इत्थे देखदे आं किन्नियां क चीज़ां मिल सकदियां आपां नूं, किन्ना क खरीददारी हुंदी आ वो 500 दे विच, किन्नी क ना, वो सारा कुछ इस वीडियो दे विच तुहानूं देखण नूं मिलेगा। फिलहाल असीं इत्थे एक लोकल मार्केट आ उहदे विच घूम रहे हैंगे। सब तो पहला कुछ खाणा गा, खाण तो शुरू करांगे अपना काम, ते इस तों बाद फिर बाकी चीज़ां जिवें जिवें होणगियां उवें खरीदते जावांगे। सिम कार्ड कल खरीद लिया सीगा, पहला सोचा सी इस वीडियो दे विच, पर सिम कार्ड बिना सर नहीं सी रहा। सिम कार्ड खरीदिया आपां श्रीलंकन 3200 रुपए दे विच, जे सिम कार्ड मैं 500 दे विच पाउंदा तां 800 दा तां कल्ला उही लंघ गया। बाकी हुण आपां 500 रुपया स्पेंड करदे आं खाण ते बाकी चीज़ां जिहड़ियां लैण वालियां अपणे, माड़े मोटे साबण वगैरह वो सारा कुछ इहदे विच खरीदांगे, ते बाकी दी गल्लबात करांगे आपां। ते वीडियो नूं वध तों वध शेयर कर दिओ, चैनल सबसक्राइब कर लो, श्रीलंका दा टूर चल रिहा अज, इह अपनी इह श्रीलंका दी दूजी वीडियो आपां शुरू करन लग्गे आं। वीडियो वध तों वध शेयर कर दिओ, खिच के रखिओ कम, लाइक ते कमेंट बिना कहे हरेक वीडियो ते कर दिया करो। एक इतने पंप लग्या होया, क्राइसिस के टाइम से पंप वाला हाल इतने बहुत बुरा सीगा, तीन तीन दिन लगातार लोग जिहड़े ओह लाइनां दे विच लगे रहिंदे सीगे, फिर कितें जाके तेल मिलदा सी, क्योंकि इतों की जिहड़ी सरकार सीगी ओह सरकार भज गई सी सिंगापुर वाले पासे नूं जाके, कहिंदे वी उन्हां ने जिहड़ा उत्थे रिजाइन पाता सीगा वी भाई हुण असीं सरकार रन नहीं कर सकते, ईवन कि पा इतों भी सकते सी। इस तों बाद फिर लोगों ने जिहड़ा प्राइम मिनिस्टर का घर हैगा उहदे ते कब्जा कर लिया, उहदे पूल दे विच लोग डुबकियां लाउंदे रहे, तो लाटरी आ लाटरी पा लो जे किसी ने पाउनी हुई दस दौ। तो इतने हुण असीं वैजीटेबल लभ के कुछ खाण नूं लभ रहे हां हल्का फुल्का, पिछे जे एक नींबू वाला पानी पी के आए सी, 100 रुपए का गिलास दिता सी वो भाई ने। आखिरकार इतने सानूं प्योर वैजीटेरियन एक मिल गई दुकान, हुण तां भाई दे हैवी खा के जावांगे, कुछ हल्का फुल्का खाण दे सोचते सोचते पहला बह के खाने पहला आपां इत्थे। कुछ दो चीज़ां ऑर्डर कीतियां ने हुण इत्थे, एक लंच दे विच इहनां कोल राइस ते कढ़ी हैगा ते उह वी 350 दा गा, ते दूजा आपां ऑर्डर कीता गा इत्थे मसाला डोसा 350 रुपये का, यह भी 350 का बस ला लो हिसाब जहाँ अपने 80 रुपये बन गए, तो बाकी आ सारा कुछ इधर बना मैंगो जूस वगैरह सारा कुछ है गा। अच्छा चौल आ गए भाई, चौल पापड़ भी है नाल, तो जी डोसा अपना आ गया, तो नाल इन्हें भाई ने हूँ तो कौलियां देंगे नहीं, कौली जो इतने लैनी है तो इन्होंने समझा के जो कह के लेनी पैंती है भाई बाउल लिया दे, नहीं तो यह उत्ते ही छट जाते सारा कुछ। 350 का यह डोसा दिता इन्होंने, तो इस बाद होर देखने चाह पीनी या फिर इधर मंगा लें कुछ, इधर शेक शूक पी के चला गया। डोसा खाने तो बाद हमने एक चाह पीन लग्या सवेर, चाह कि नहीं 100 दी सी 120 जी इधर ले, ठीक है ठीक है, तो लो भी हम ऐसा हिसाब ला लो 350 इधरला डोसे का खाता, तो आप 100 रुपये का पीता सीगा नींबू पानी, 120 दी हो गई यह चाह, जानी कि कुल हो गए 570 रुपये है ना, ये बोतल लई है एक पानी की, इहदा रेट हैगा 130 रुपये, बस ये टोटल हो गया 570 ते 700 रुपया हो गया, लग गया टोटल 2000 दे विचों। कहना इतों हुण असीं होर चीज़ लैन लगे आपां खरीददारी च, सी टाइप केबल लैनी आ लंबे वाली, क्योंकि जिहड़ी साडे कोल हैगी साडे कोल छोटी लैंथ हैगी, फिर पावर बैंक वगैरह ना औखा चार्ज लगदा गा, पुछना भाई नूं सी टाइप केबल, वी नीड सी टाइप केबल, सी टाइप केबल चार्जिंग केबल सी टाइप, या पावर बैंक डाटा केबल 600 रुपए की है यार, अपनी 100 बन गई है 50 की है 150 की आ, एनी अनदर विद लाइक 2 मीटर और मोर देन 2 फास्ट चार्जिंग केबल और 800
ਠੀਕ ਆ ਯਾਨੀ ਕਿ ਆਪਣੀ 200 ਦੀ ਹੈਗੀ ਇਹ 2 ਮੀਟਰ ਲੈਂਥ ਹੈ ਇਹਦੀ ਲੈਂਥ ਬਣਾ ਸੀ ਮੈਂ ਬਾਈ ਨੂੰ ਖੁੱਲੀ ਜੀ ਪੁੱਛਿਆ ਬਾਈ ਕਹਿੰਦਾ 800 ਇਹ ਚੀਜ਼ ਵਧੀਆ ਹੈ ਹੈ ਹੁੰਦੀ ਤਾਂ ਵਧੀਆ ਹੈਗੀ ਖੁੱਲੀ ਪਈ ਸੀ ਕੋਈ ਕੰਮ ਮਤਲਬ ਬ੍ਰਾਂਡ ਵਗੈਰਾ ਇਹ ਤਾਂ ਚਲੋ ਹੈ ਨਹੀਂ ਮੇਲਾ ਦਾ ਓਪਨ ਹੀ ਐਵੇਂ 800 ਦੀ ਕਹਿ ਰਿਹਾ ਬਾਈ ਇਹ ਲਓ ਜੀ ਹੁਣ ਇੱਕ ਆਹ ਕੇਬਲ ਖਰੀਦ ਲਈ ਇਹਨਾਂ ਨਾਲ ਊਂ ਬਾਈ ਕਹਿ ਰਿਹਾ ਸੀ 600 ਦੀ 500 ਦੇ ਵਿੱਚ ਬਣ ਗਿਆ ਅਤੇ 500 ਸ਼੍ਰੀਲੰਕਨ ਆਪਣਾ ਹੋਰ ਲੱਗ ਗਿਆ 700 ਪਹਿਲਾਂ ਆ ਗਿਆ 700 ਦੇ ਨੇੜੇ ਅਤੇ 500 ਹੋਰ ਗਿਆ ਅਤੇ ਟੋਟਲ ਕੁੱਲ ਮਿਲਾ ਕੇ ਗੱਲ ਐਂ ਹੋਈ ਆ ਵੀ 500 ਕਿੰਨੇ ਹੋ ਗਏ 1200 ਹੋ ਗਏ ਟੋਟਲ 1200 ਹਜੇ ਤੱਕ ਲੱਗ ਚੁੱਕਿਆ ਹੈਗਾ ਅਤੇ ਆਹ ਮਾਰਕੀਟ ਬਣੀ ਸੀ ਆ ਮਾਰਕੀਟ ਦੇ ਵਿੱਚ ਜਿਵੇਂ ਚਾਬੀ ਪਾਨੇ ਪਏ ਹੁੰਦੇ ਆ ਹੈ ਨਾ ਕਟਰ ਵਗੈਰਾ ਪਏ ਹੋਏ ਸਾਰਾ ਕੁਛ ਆਹ ਵੱਡੇ ਵੱਡੇ ਚਾਕੂ ਪਏ ਹੈਗੇ ਅਤੇ ਆਹ ਚੀਜ਼ ਦਿਖਾਵਾਂ ਇੱਕ ਆਰੀ ਸਿੰਗਲ ਹੈਂਡਲ ਅਤੇ ਮੂਹਰੇ ਆ ਤਿੱਖਾ ਲੱਗਿਆ ਹੋਇਆ ਵੀ ਕੱਟਣ ਨੂੰ ਜੇ ਕੋਈ ਡਾਂਡ ਡੂਣੀ ਕੱਟਣੀ ਹੋਵੇ ਹੈ ਨਾ ਵਧੀਆ ਗੀ ਘਰ ਦੇ ਵਾਸਤੇ ਨੋਰਮਲ ਕਟਾਈ ਨੂੰ ਆਪਣੀ ਤਾਂ ਹਰ ਜਿਵੇਂ ਹਜੇ ਤੱਕ ਦੇਖੀ ਨਹੀਂ ਅਤੇ ਇੱਥੇ ਦੇਖੀ ਅਤੇ ਉਹ ਬਾਈ ਦੂਜੀ ਆਪਣੇ ਜਿਵੇਂ ਲੋਹੇ ਵਾਲੀ ਆਰੀ ਹੁੰਦੀ ਆ ਉਹ ਸਾਰਾ ਕੁਛ ਰੱਖੀ ਬੈਠਾ ਇੱਥੇ ਆਹ ਕਿੱਟਾਂ ਵਗੈਰਾ ਪੰਗਾਂ ਨੇ ਸਾਰਾ ਕੁਛ ਆ ਟੂਲ ਕਿੱਟਾਂ ਗੋਟੀ ਪਾਨੇ ਵਗੈਰਾ ਹੈ ਨਾ ਹੈਗੇ ਆ ਆਹ ਇੰਚ ਟੇਪ ਪੀਤੇ ਪਏ ਵੱਡੇ ਜਿਹੜੇ ਮਿਸਤਰੀਆਂ ਵਾਲੇ ਹੁੰਦੇ ਹੈਗੇ ਅਤੇ ਆਹ ਇੱਟਾਂ ਸਾਫ਼ ਕਰਨ ਲਈ ਆ ਗਿਆ ਐਂ ਸਾਰਾ ਕੁਛ ਇਹ ਮਾਰਕੀਟਾਂ ਬਣੀਆਂ ਹੋਈਆਂ ਨੇ ਹੁਣ ਇਹਦੇ ਵਿੱਚ ਚੱਲਦੇ ਹਾਂ ਅਤੇ ਆਪਾਂ ਕੰਮ ਦੀਆਂ ਚੀਜ਼ਾਂ ਦੇਖਦੇ ਹਾਂ ਵੈਜੀਟੇਬਲ ਮਾਰਕੀਟ ਦੇ ਵਿੱਚ ਸਾਰਾ ਕੁਛ ਆਪਾਂ ਨਜ਼ਾਰਾ ਦੇਖਾਂਗੇ ਅਤੇ ਇੱਥੇ ਸਭ ਤੋਂ ਜਿਹੜੀ ਫੇਮਸ ਇੱਕ ਹੋਰ ਆ ਉਹ ਫਲੋਟਿੰਗ ਮਾਰਕੀਟ ਆ ਜਿਵੇਂ ਕਸ਼ਮੀਰ ਦੇ ਵਿੱਚ ਆਪਾਂ ਸੁਣਿਆ ਹੋਊ ਤੁਸੀਂ ਕਸ਼ਮੀਰ ਦੇ ਵਿੱਚ ਬਣੀ ਹੋਈ ਆ ਹੈ ਨਾ ਅਤੇ ਉਹ ਮਾਰਕੀਟ ਚੱਲ ਕੇ ਦਿਖਾਉਂਦੇ ਹਾਂ ਵੀ ਕਸ਼ਮੀਰ 'ਚ ਮੀਨਾ ਬਾਜ਼ਾਰ ਹੈਗਾ ਡੱਲ ਲੇਕ ਦੇ ਵਿੱਚ ਇੱਥੇ ਵੀ ਫਲੋਟਿੰਗ ਮਾਰਕੀਟ ਬਣੀ ਹੋਈ ਆ ਉਹ ਮਾਰਕੀਟ ਚੱਲ ਕੇ ਦਿਖਾਉਣਾ ਇਹ ਐਕਸੈਸਰੀਆਂ ਅਤੇ ਬੱਲਬ ਵਗੈਰਾ ਪਏ ਹੈਗੇ ਅਤੇ ਰੇਟ ਲਗਾ ਚੁਟਕਣੀਆਂ ਦਾ ਰੇਟ 100 ਰੁਪਏ ਇੱਧਰਲਾ ਜਿਹੜੀਆਂ ਆਪਣੀ ਚੁਟਕਣੀਆਂ ਹੁੰਦੀਆਂ ਕੰਘੀ ਹੈਗੀ ਆ ਕੰਘੀ 50 ਰੁਪਏ ਦਾ ਇੱਕ ਕੰਘਾ ਲੈ ਕੇ ਚੱਲਦਾ ਬਾਈ ਤੋਂ ਮੈਂ ਸਪੀਕਰ ਸਪੂਕਰ ਜੇ ਐਂ ਵੀ ਕੀ ਜਾਂਦਾ ਇਹ ਟਰਾਈਪੋਡ ਆ ਸੈਲਫੀ ਸਟਿੱਕਾਂ ਲਿਆ ਅਤੇ ਕੰਘਾ ਲੈ ਲਿਆ ਬਾਈ ਤੋਂ ਕੰਘਾ ਆ ਗਿਆ 100 ਰੁਪਏ ਦਾ ਕੰਘਾ ਮਿਲਿਆ ਅਤੇ ਹੁਣ ਕੁੱਲ ਮਿਲਾ ਕੇ ਆਪਣਾ 1300 ਰੁਪਇਆ ਲੱਗ ਚੁੱਕਿਆ ਹਜੇ ਤੱਕ 700 ਰੁਪਇਆ ਬਾਕੀ ਪਿਆ ਹੈਗਾ ਇਹ ਮਾਰਕੀਟ ਦਾ ਮਾਹੌਲ ਆ ਇੱਥੋਂ ਜੀ ਦਾ ਖਰਚੇ ਪੱਠੇ ਆਹ ਦੇਖ ਲਓ ਐਮ ਸੀ ਸੁੱਚਾਂ ਜਿਹੜੀਆਂ ਆਪਣੀਆਂ ਹੁੰਦੀਆਂ ਹੈ ਨਾ ਐਂ ਢੇਰ ਲਾਈ ਬੈਠਿਆ ਆ ਇਲੈਕਟ੍ਰਿਕ ਸਮਾਨ ਆ ਸਾਰਾ ਕੁਛ ਤਾਰਾਂ ਮੈਂ ਐਵੇਂ ਉੱਥੋਂ ਲਿਆ ਇੱਥੋਂ ਆਹ ਦੇਖ ਲਓ ਰੇਹੜੀ ਮਾਰਕੀਟ ਤੋਂ ਮਿਲ ਜਾਂਦੀਆਂ ਇਹ ਤਾਰਾਂ ਦੁਕਾਨ ਤੋਂ ਐਵੇਂ ਲਿਆਉਂਦੀ ਆਪਾਂ ਤਾਰ ਪੁੱਛੀ ਬਾਈ ਨੂੰ ਕੀ ਰੇਟ ਕਹਿੰਦਾ ਆਹ ਸਾਰਾ ਕੁਛ ਇੱਥੇ ਪਿਆ ਗਾ ਅਤੇ ਆਪਾਂ ਤਾਰ ਪਹਿਲਾਂ ਦੁਕਾਨ ਤੋਂ ਲਿਆਏ ਅਤੇ ਇੱਥੇ ਬਾਈ ਵੀ ਰੱਖੀ ਬੈਠਾ ਆਹ 3 ਤਾਰਾਂ ਨੇ ਇਹਦੇ 'ਚ ਤਾਂ ਸੀ ਟਾਈਪ ਆ ਦੂਜੀ ਜਿਹੜੀ ਆਪਣੀ ਇੱਕ ਪਤਾ ਨਹੀਂ ਕਿਹੜੀ ਟਾਈਪ ਹੁੰਦੀ ਆਹ ਐਪਲ ਦੀ ਆ ਹਾਊ ਮਚ ਦਿਸ ਵਨ ਹਾਊ ਮਚ 300 ਲੈ 3 ਤਾਰਾਂ 300 'ਚ ਮਿਲਦੀਆਂ ਸੀ ਇਹ ਪਰ ਦੇਸੀ ਆ ਮਾਲ ਯਾਰ ਇਹ ਵੀ ਰੇਹੜੀ ਮਾਰਕੀਟ ਵਾਲਾ ਹਿਸਾਬ ਕਿਤਾਬ ਆ ਅਤੇ ਆਹ ਬਾਈ ਨੂੰ ਪੁੱਛੀ ਸੀ ਆਹ ਵੀ ਬਾਈ 300 ਦੀ ਕਹਿੰਦਾ ਸੀਗਾ ਕਵਰ ਦੇ ਵਿੱਚ ਸੀ ਟਾਈਪ ਆਪਾਂ ਉੱਥੋਂ 500 ਦੀ ਲੈ ਕੇ ਆਏਗੇ ਇਹ ਸਾਰੀ ਸਟਰੀਟ ਮਾਰਕੀਟ ਆ ਜਿੰਨੇ ਵੀ ਇੱਥੇ ਪਰਫਿਊਮ ਵਗੈਰਾ ਪਿਆ ਹੈ ਨਾ ਉਹ ਵੀ ਇੱਥੇ ਅਸੀਂ ਰੇਹੜੀਆਂ 'ਤੇ ਆਸੇ ਪਾਸੇ ਦੇ ਵਿਕ ਰਿਹਾ ਇੱਧਰਲੇ ਪਾਸੇ ਵੀ ਆ ਪਰਲੇ ਪਾਸੇ ਵੀ ਸਾਰੀ ਜਿਹੜੀ ਮਾਰਕੀਟ ਹੈਗੀ ਉਹ ਹੀ ਚੱਲੀ ਜਾਂਦੀ ਵੀ ਐਂ ਨਹੀਂ ਹੈ ਕੋਈ ਇਹ ਸ਼ਾਮ ਦਾ ਟਾਈਮ ਹੋਵੇ ਦੁਪਹਿਰ ਦਾ ਟਾਈਮ ਆ ਦੁਪਹਿਰ ਦੇ ਟਾਈਮ 'ਤੇ ਵੀ ਸਾਰਾ ਕੁਛ ਦੇਖ ਲਓ ਵੀ ਐਂ ਰੌਣਕ ਮੇਲਾ ਬਾਜ਼ਾਰ ਦੇ ਵਿੱਚ ਲੱਗਿਆ ਪਿਆ ਹੈਗਾ ਆਹ ਬਾਈ ਕਵਰ ਵਾਲੀ ਦੁਕਾਨ ਲਾਈ ਬੈਠਾ ਖਾਸੀ ਵੱਡੀ ਦੁਕਾਨ ਬਾਹਰੀ ਆ ਅਤੇ ਆਸੇ ਪਾਸੇ ਅੰਦਰਲੀਆਂ ਹੋਰ ਦੁਕਾਨਾਂ ਵੀ ਹੈਗੀਆਂ ਨੇ ਅਤੇ ਭੀੜ ਭਾੜ ਜਿਹੜੀਆਂ ਉਹ ਆਪਣੇ ਵਾਂਗੂ ਜਿਵੇਂ ਰੇਹੜੀ ਮਾਰਕੀਟ 'ਤੇ ਭੀੜ ਜ਼ਿਆਦਾ ਹੁੰਦੀ ਆ ਇੱਥੇ ਜ਼ਿਆਦਾ ਭੀੜ ਦੇਖਣ ਨੂੰ ਮਿਲਦੀ ਆ ਆਹ ਸਾਰਾ ਇਲੈਕਟ੍ਰੋਨਿਕ ਛੋਟੀਆਂ ਛੋਟੀਆਂ ਪੱਖੀਆਂ ਪੁੱਖੀਆਂ ਐਂ ਰੱਖੀ ਬੈਠੇ ਹੈਗੇ ਚੋਬਰ ਆਹ ਗੈਸ ਵਾਲਾ ਉਹ ਸਮਾਨ ਆ ਗਿਆ ਚੁੱਲ੍ਹੇ ਵਾਲਾ ਆਪਣੇ ਬਾਈ ਨੇ ਕੈਮਰਾ ਦੇਖਿਆ ਕੈਮਰਾ ਦੇਖ ਕੇ ਦੱਸਤਾ ਕਹਿੰਦਾ ਮੇਰੀ ਵੀਡੀਓ ਬਣਾਓ ਓਕੇ ਵਟ ਇਜ਼ ਦਾ ਪ੍ਰਾਈਜ਼ ਆਫ ਦਿਸ ਸੰਗਲ ਹਾਊ ਮਚ 950 950 ਰੁਪਏ ਦਾ ਸੰਗਲ ਆ ਬਈ ਆਹ ਠੀਕ ਆ ਬਈ ਠੀਕ ਆ ਕੁੱਤੇ ਵਾਲਾ ਹੈਗਾ ਹੈ ਤਾਂ ਖੈਰ ਤੇ ਆਈ ਐਮ ਫਰੋਮ ਪੰਜਾਬ ਇੰਡੀਆ ਯਾ ਪੰਜਾਬ ਪੰਜਾਬ ਹਾਂ ਸਿੱਖ ਯੈਸ ਯੈਸ ਜਾਣਦੇ ਆ ਬਈ ਇਹ ਚੀਜ਼ ਦੇਖੀ ਹੈਗੀ ਪੰਜਾਬ ਦੀ ਤਾਂ ਪੂਰੇ ਦੁਨੀਆਂ ਚੜ੍ਹਾਈ ਆ ਮਤਲਬ ਵੀ ਸਟੇਟ ਹੋਰ ਕੋਈ ਯੂਟਿਊਬ ਓਕੇ ਗੁੱਡ ਤੇ ਪੰਪ ਪਏ ਆ ਵਟ ਇਜ਼ ਦਾ ਪ੍ਰਾਈਜ਼ ਆਫ ਦਿਸ ਪੰਪ 600 ਠੀਕ ਆ ਬਾਈ ਆਪਣਾ ਲਾ ਲਓ 150 ਰੁਪਏ ਦਾ ਪੰਪ ਆ ਇੱਥੇ ਐਂ ਆ ਸਾਰਾ ਹਿਸਾਬ ਕਿਤਾਬ ਇਹ ਸੇਮ ਹੀ ਚੀਜ਼ਾਂ ਨੇ ਉਹੀ ਚੀਜ਼ਾਂ ਮਿਲਦੀਆਂ ਨੇ ਆਹ ਦਰਖਤ ਕੱਟਣ ਨੂੰ ਹੈਗਾ ਅਤੇ ਉਹ ਚੂਹੇ ਫੜਨ ਵਾਲਾ ਪਿਆ ਜੇ ਲੈ ਕੇ ਜਾਣਾ ਦੇਖ ਲਾ ਮਰਜ਼ੀ ਹੈ ਤੇਰੀ ਆਹ ਦੁਕਾਨ ਦੇਖੀ ਸੀ ਇੱਥੇ ਰਿਮੋਟ ਯਾਰ ਚਾਰੇ ਪਾਸੇ ਯੂਨੀਵਰਸਲ ਰਿਮੋਟ ਲੈ ਲਓ ਚਾਹੇ ਚੱਪਲਾਂ ਲੈ ਲਓ ਹੈ ਨਾ ਜਿਹੜੀ ਵੀ ਚੀਜ਼ ਬੰਦੇ ਨੇ ਖਰੀਦਣੀ ਹੈਗੀ ਐਂ ਪੂਰਾ ਇਹ ਮਾਹੌਲ ਆ ਦਿੱਲੀ ਵਾਲਾ ਮਾਹੌਲ ਕਹਿ ਲਓ ਦਿੱਲੀ ਦੇ ਵਿੱਚ ਵੀ ਹੈਗੀਆਂ ਦੁਕਾਨਾਂ ਕਈ ਮਾਰਕੀਟ ਐਂ ਬਣੀਆਂ ਹੋਈਆਂ ਨੇ ਉਹ ਸਾਰਾ ਸਿਸਟਮ ਇੱਥੇ ਆ ਸਾਰਾ ਹਿਸਾਬ ਕਿਤਾਬ ਇੱਥੇ ਹੈਗਾ ਹੁਣ ਇਹ ਮਾਰਕੀਟ 'ਚੋਂ ਨਿਕਲ ਕੇ ਅੱਗੇ ਆਪਾਂ ਫਲੋਟਿੰਗ ਮਾਰਕੀਟ ਨੂੰ ਵਗ ਜਾਵਾਂਗੇ ਬਸ 500 ਮੀਟਰ ਹੈਗੀ ਫਲੋਟਿੰਗ ਮਾਰਕੀਟ ਆਪਾਂ ਨੂੰ ਇਸ ਜਗ੍ਹਾ ਦੇ ਉੱਪਰ ਸ਼੍ਰੀਲੰਕਾ ਦੇ ਬਾਰੇ ਇੱਕ ਹੋਰ ਚੀਜ਼ ਦੱਸਦਾ ਫੋਰਨ ਕੰਟਰੀਆਂ ਵੱਡੀਆਂ ਵੱਡੀਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਜਦੋਂ ਵੀ ਤੁਸੀਂ ਜੈਬਰ ਕ੍ਰੋਸਿੰਗ ਕਰਦੇ ਹੋ ਨਾ ਤਾਂ ਜਿਹੜਾ ਵੀ ਟ੍ਰੈਫਿਕ ਵਾਲਾ ਚਾਹੇ ਇੱਧਰੋਂ ਆ ਰਿਹਾ ਜਾਂ ਫਿਰ ਜੇ ਉੱਧਰੋਂ ਕ੍ਰੋਸਿੰਗ ਕਰਦੇ ਇੱਧਰੋਂ ਜਾ ਰਹੀ ਆ ਤਾਂ ਸਾਈਡ ਦਿਓ ਜਿਵੇਂ ਹਾਲਾਂਕਿ ਪਰਾਂ ਲਾਈਟਾਂ ਨਹੀਂ ਹੋਈਆਂ ਪਈਆਂ ਸੀ ਬੰਦੇ ਕ੍ਰੋਸ ਕਰ ਰਹੇ ਸੀਗੇ ਉਹ ਤੁਹਾਨੂੰ ਰੋਕ ਕੇ ਸਾਈਡ ਦੇਣਗੇ ਅਤੇ ਫਿਰ ਇਹ ਤੋਂ ਬਾਅਦ ਆਪ ਲੰਘਣਗੇ ਇਹ ਨਹੀਂ ਹੈਗਾ ਗਾ ਵੀ ਆਪਣੇ ਵਾਂਗੂ ਹੱਥ ਮਾਰ ਮਾਰਨਗੇ ਆਪਾਂ ਜੈਬਰ ਕ੍ਰੋਸਿੰਗ ਰੂਲ ਸਾਰੇ ਬਾਹਰਲੇ ਦੇਖਣ ਨੂੰ ਮਿਲਣਗੇ ਇੱਥੇ ਹਾਲਾਂਕਿ ਹੈ ਇੰਡੀਆ ਦੇ ਨਾਲ ਹੀ ਲੱਗਦਾ
ਤੇ ਰੂਲ ਉਵੇਂ ਜਿਵੇਂ ਕੈਨੇਡਾ ਦੇ ਵਿੱਚ ਹੈ ਨਾ, ਬਟਨ ਜਾਂ ਦੱਬ ਕੇ ਆਪਦੀ ਤੁਰਨ ਵਾਲੀ ਲਾਈਟ ਚਲਾ ਦਿਓ ਵੀ ਕੋਈ ਖੜਾ ਗਾ, ਫਿਰ ਉਹ ਤੁਹਾਡੀ ਲਾਈਟ ਹੋ ਜਾਂਦੀ ਹੈ ਜੈਬਰ ਕਰੋਸਿੰਗ ਕਰਨ ਲਈ। ਇੱਧਰ ਆ ਗਿਆ ਬੱਸ ਸਟੋਪ ਆ ਗਿਆ ਹੈ ਨਾ ਇਹਨਾਂ ਦਾ, ਅਤੇ ਊਂ ਦੇਖ ਲਓ ਵੀ ਇਹ ਕੈਪੀਟਲ ਹੈ ਅਤੇ ਇਹਦੇ ਵਿੱਚ ਕੋਈ ਬਹੁਤੀ ਟ੍ਰੈਫਿਕ ਵਗੈਰਾ ਹੈ ਨਹੀਂ, ਕਿਉਂਕਿ ਇੱਥੇ ਨਾ ਜਿਹੜੀ ਸ਼੍ਰੀਲੰਕਾ ਦੀ ਆਬਾਦੀ ਹੈਗੀ ਉਹ ਵੀ ਕੋਈ ਬਾਹਲੀ ਹੈ ਨਹੀਂ, 2,20,00,000 ਦੇ ਨੇੜੇ ਤੇੜੇ ਬੱਸੇ ਦੀ ਜਿਹੜੀ ਟੋਟਲ ਸ਼੍ਰੀਲੰਕਾ ਦੀ ਆਬਾਦੀ ਆ ਜਾਂਦੀ ਹੈਗੀ, ਇੰਨੀ ਕੁ ਆਬਾਦੀ ਵਾਲਾ ਇਹ ਦੇਸ਼ ਹੈਗਾ। ਅਤੇ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਕਹਿੰਦੇ ਪੋਰਟੂਗਲ ਵਾਲੇ ਆਏ ਸੀ, ਉਹਨਾਂ ਨੇ ਆ ਕੇ ਕਬਜ਼ਾ ਕਰ ਲਿਆ, ਫਿਰ ਡੱਚ ਆ ਗਏ, ਅਤੇ ਇਹ ਤੋਂ ਬਾਅਦ ਅਸੀਂ ਜਿਹੜੇ ਉਹ ਆ ਗਏ ਆਪਣੇ ਬ੍ਰਿਟਿਸ਼ ਆ ਗਏ ਆਏ ਹਾਂ। ਜਦੋਂ ਤੁਸੀਂ ਇਹ 'ਚ ਕ੍ਰੋਸ ਕਰ ਰਹੇ ਹੋ ਤੁਹਾਨੂੰ ਦੇਖ ਕੇ ਬ੍ਰੇਕਾਂ ਮਾਰ ਲੈਣਗੇ, ਕ੍ਰੋਸਿੰਗ ਨੂੰ ਤੁਹਾਨੂੰ ਇਹ ਜੈਬਰ ਕ੍ਰੋਸਿੰਗ ਤੋਂ ਥਾਂ ਦੇਣਗੇ ਲੋਕ ਆਪਦੇ ਆਪ। ਇੰਨੇ ਕੁ ਵੀ ਇੱਥੇ ਵਧੀਆ ਰੂਲ ਉਹੀ ਆ ਸਾਰੇ ਬਾਹਰ ਲਿਆ, ਦੇਖਣ ਦੇ ਵਿੱਚ ਬਾਹਰ ਲਿਆ ਸਾਰੀਆਂ ਨੰਬਰ ਪਲੇਟਾਂ ਪੀਲੀਆਂ ਜਾਂ ਤੁਹਾਨੂੰ ਕਿਤੇ ਕਿਤੇ ਚਿੱਟੀਆਂ ਮਿਲ ਜਾਣਗੀਆਂ, ਉਹ ਅਲੱਗ ਹਿਸਾਬ ਹੋਣਾ। ਬਾਕੀ ਜਿਹੜੇ ਪਰਸਨਲ ਵਹੀਕਲ ਆ ਉਹਨਾਂ 'ਤੇ ਸਾਰੇ 'ਤੇ ਤੁਹਾਨੂੰ ਪੀਲੀਆਂ ਮਿਲਣਗੀਆਂ, ਪਬਲਿਕ ਦੇਖਿਆ ਜਿੰਨੇ ਉਹਨਾਂ 'ਤੇ ਚਿੱਟੀਆਂ ਮਿਲਦੀਆਂ ਨੇ। ਆਪਣੇ ਨੂੰ ਵੀ ਉਲਟਾ ਲਾ ਲਓ, ਇਹ ਸਾਰਾ ਹਿਸਾਬ ਕਿਤਾਬ ਹੈ। ਬੱਸਾਂ ਅਲੱਗ ਅਲੱਗ ਆ, ਟਾਟਾ ਦੀ ਆ ਜਾਂ ਅਸ਼ੋਕ ਲੈ ਲੈਣ, ਦੋ ਹੀ ਬੱਸਾਂ ਚੱਲਦੀਆਂ ਇੱਥੇ ਜ਼ਿਆਦਾ। ਅਤੇ ਇੱਧਰ ਇਹ ਸਾਰੀ ਊਂ ਫਲੋਟਿੰਗ ਮਾਰਕੀਟ ਇਹਨੂੰ ਕਹਿੰਦੇ ਆ, ਇਹ ਜਗ੍ਹਾ ਆ ਜਾਂਦੀ ਆ ਫਲੋਟਿੰਗ ਮਾਰਕੀਟ ਵਾਲੀ, ਅਤੇ ਵਿਚਾਲੇ ਕਿਸੇ ਸਮੁੰਦਰ ਦੀ ਲਾ ਲਓ ਜਾਂ ਨਦੀ ਲਾ ਲਓ, ਨਦੀ ਜੀ ਆ, ਅਤੇ ਇਹਦੇ ਵਿੱਚ ਇਹ ਫਲੋਟਿੰਗ ਮਾਰਕੀਟ ਬਣੀ ਹੋਈ ਆ। ਅਤੇ ਇੱਥੇ ਇਹ ਗੋਲ ਕੱਚ ਵਾਲੀਆਂ ਬੋਤਲਾਂ ਪਈਆਂ ਨੇ, ਬਾਈ ਤੋਂ ਲਈ ਹੈਗੀ ਆਪਾਂ ਪੈਪਸੀ, ਅਤੇ 100 ਰੁਪਏ ਦੀ ਪੈਪਸੀ ਪੈ ਗਈ ਇਹ। ਅਤੇ ਕੋਲਡ ਡਰਿੰਕ ਇੱਥੋਂ ਪੀ ਲਈ, ਹੁਣ ਇੱਥੋਂ ਕੋਲਡ ਡਰਿੰਕ ਪੀਣ ਤੋਂ ਬਾਅਦ ਆ ਇਹ ਸਾਰੀ ਜਿਹੜੀ ਇਹ ਬਣੀ ਹੋਈ ਆ ਫਲੋਟਿੰਗ ਮਾਰਕੀਟ, ਜਿਵੇਂ ਸ਼੍ਰੀਨਗਰ ਦੇ ਵਿੱਚ ਮੀਨਾ ਬਾਜ਼ਾਰ ਬਣਿਆ ਹੋਇਆ ਹੈ ਨਾ, ਪਾਣੀ ਦੇ ਵਿੱਚ ਹੀ ਬਣਿਆ, ਲੇਹ ਦੇ ਪਾਣੀ ਆ ਇਹ, ਲੱਕੜ ਦੇ ਇਹਨਾਂ ਨੇ ਬਣਾਏ ਹੋਏ ਹੈਗੇ ਆਪਦੇ ਦੁਕਾਨਾਂ ਜੀਆਂ, ਅਤੇ ਵਿਚਾਲੇ ਕਿਸ਼ਤੀਆਂ ਬੋਟਿੰਗ ਵਗੈਰਾ ਹੁੰਦੀ ਆ, ਫਿਲਹਾਲ ਤਾਂ ਬੋਟਾਂ ਬੰਦ ਪਈਆਂ ਨੇ, ਨਾ ਹੀ ਵਾਲੀ ਇਹ ਸਾਫ਼ ਹੈਗੀ, ਹਰਾ ਹਰਾ ਟੋਬੇ ਵਰਗਾ ਪਾਣੀ ਹੋ ਰੱਖਿਆ, ਜਿਵੇਂ ਆਪਣੇ ਛੱਪੜਾਂ ਦੇ ਵਿੱਚ ਪਾਣੀ ਹੁੰਦਾ ਨਾ ਉਵੇਂ ਹਰਾ ਜਿਹਾ ਪਾਣੀ ਹੋ ਰੱਖਿਆ ਇਹਦਾ। ਇੱਥੋਂ ਫਿਰ ਆਪਾਂ ਹੁਣ ਜਾਵਾਂਗੇ ਵੈਜੀਟੇਬਲ ਮਾਰਕੀਟ, ਉੱਥੇ ਚੱਲ ਕੇ ਤੁਹਾਨੂੰ ਸਾਰਾ ਦਿਖਾਵਾਂਗੇ, ਕਿਉਂਕਿ ਵੈਜੀਟੇਬਲ ਤੋਂ ਹੀ ਪਤਾ ਲੱਗਦਾ ਹੁੰਦਾ ਹੈਗਾ ਵੀ ਕਿੰਨੀ ਕੁ ਮਹਿੰਗਾਈ ਹੈਗੀ, ਜਿਹੜੀਆਂ ਆਮ ਮਰਰਾ ਦੀਆਂ ਆਪਣੇ ਡੇਲੀ ਆਪਾਂ ਰੂਟੀਨ ਦੇ ਵਿੱਚ ਚੀਜ਼ਾਂ ਯੂਜ਼ ਕਰਦੇ ਹਾਂਗੇ, ਵੀ ਉਹਨਾਂ 'ਤੇ ਪਤਾ ਲੱਗਦਾ ਹੁੰਦਾ ਹੈ ਨਾ, ਰਸੋਈ ਵਾਲੀਆਂ ਚੀਜ਼ਾਂ ਜਿਹਨੂੰ ਕਹਿ ਦਈਏ, ਖਾਣ ਪੀਣ ਤੋਂ ਵੀ ਕਿੰਨਾ ਕੁ ਦੇਸ਼ ਮਹਿੰਗਾ ਕਿੰਨਾ ਕੁ ਸਸਤਾ ਹੈਗਾ। ਵੈਸੇ ਇੰਡੀਆ ਦੇ ਮੁਕਾਬਲੇ ਥੋੜ੍ਹਾ ਜਿਹਾ ਮਹਿੰਗਾ ਜ਼ਰੂਰ ਹੈਗਾ, ਕਿਉਂਕਿ ਪਿੱਛੇ ਜੇ ਬਹੁਤ ਵੱਡਾ ਕ੍ਰਾਈਸਿਸ ਚੱਲਿਆ ਇਸ ਦੇਸ਼ ਨੇ, ਅਤੇ ਹੁਣ ਫਿਲਹਾਲ ਜਿਹੜੀ ਸਥਿਤੀ ਹੈਗੀ ਜਾਂ ਚੀਜ਼ਾਂ ਨੇ ਉਹ ਨੋਰਮਲ ਹੋ ਚੱਲੀਆਂ ਨੇ, ਅਤੇ ਬਾਕੀ ਇਹ ਹੈ ਵੀ ਕ੍ਰਾਈਮ ਵਗੈਰਾ ਇੱਥੇ ਬਿਲਕੁਲ ਨਹੀਂ ਹੈਗਾ, ਸੇਫ ਹੈਗਾ ਘੁੰਮਣ ਨੂੰ ਇਹ। ਉਹ ਪਰਲੇ ਪਾਸੇ ਹੈਗਾ ਬੱਸ ਸਟੈਂਡ ਆ, ਸਾਰੀਆਂ ਬੱਸਾਂ ਖੜ੍ਹਦੀਆਂ ਨੇ, ਅਤੇ ਉਹਦੇ ਨਾਲ ਹੀ ਇਹ ਫਲੋਟਿੰਗ ਮਾਰਕੀਟ ਬਣੀ ਹੋਈ ਆ। ਕੁਛ ਕੁ ਦੁਕਾਨਾਂ ਤਾਂ ਹੁਣ ਬੰਦ ਹੋ ਗਈਆਂ ਕਿਉਂਕਿ ਕ੍ਰਾਈਸਿਸ ਤੋਂ ਬਾਅਦ ਬਹੁਤ ਇੱਥੇ ਅਨਇੰਪਲੋਇਮੈਂਟ ਹੋਈ ਹੈਗੀ, ਬਹੁਤ ਜ਼ਿਆਦਾ ਲੋਕ ਇਫੈਕਟ ਹੋਏ ਹੈਗੇ ਕ੍ਰਾਈਸਿਸ ਦੇ ਵਿੱਚ, ਤਾਂ ਇੱਥੇ ਐਡਾ ਕੁ ਮਾੜਾ ਹਾਲ ਹੋ ਗਿਆ ਸੀ ਵੀ ਜਿਹੜਾ ਸਿਲੰਡਰ ਹੈਗਾ ਹੈ ਨਾ ਉਹੀ ਨਹੀਂ ਸੀ ਮਿਲਿਆ ਲੋਕਾਂ ਨੂੰ, 10-10, 12-12 ਹਜ਼ਾਰ ਦੇ ਵਿੱਚ ਇੱਥੇ ਇੱਕ ਸਿਲੰਡਰ ਮਿਲਿਆ ਸੀ, ਹੁਣ ਸਾਰੇ ਪ੍ਰਾਈਜ਼ ਕਹਿੰਦੇ ਨੋਰਮਲ ਹੋ ਗਏ, ਅਤੇ ਹੁਣ ਬਸ ਇੱਥੇ 3,000-4,000 ਰੁਪਏ ਦਾ ਸਿਲੰਡਰ ਭਰ ਜਾਂਦਾ, ਵੀ ਆਪਣੇ 800-100 ਰੁਪਏ ਦਾ ਲਾ ਲਓ, 700-800 ਰੁਪਏ ਦਾ ਸਿਲੰਡਰ ਭਰ ਜਾਂਦਾ, ਹਾਲਾਂਕਿ ਹੁਣ ਤਾਂ ਮਤਲਬ ਆਪਣੇ ਵੀ 1,000 ਨੂੰ ਹੋ ਰੱਖਿਆ, ਮੈਂ ਕਦੇ ਭਰਵਾਇਆ ਨਹੀਂ। ਇੱਥੇ ਸਾਰੀ ਮਾਰਕੀਟ ਆ, ਮਹਿੰਗਾਈ ਹੈਗੀ ਆ ਥੋੜ੍ਹੀ ਜਿਹੀ ਇੱਥੇ ਇੰਡੀਆ ਦੇ ਮੁਕਾਬਲੇ ਥੋੜ੍ਹੀ ਜ਼ਿਆਦਾ ਆ ਬਾਕੀ ਚੀਜ਼ਾਂ ਦੇ ਵਿੱਚ, ਜਿਵੇਂ ਪਾਣੀ ਦੀ ਬੋਤਲ ਆ ਗਈ ਇੰਡੀਆ ਆਪਣੇ 20 ਰੁਪਏ ਦੀ ਮਿਲ ਜਾਂਦੀ ਆ, ਇੱਥੇ 30-40 ਰੁਪਏ ਦੀ ਮਿਲਦੀ ਹੈਗੀ, ਨੋਰਮਲ ਬ੍ਰਾਂਡਾਂ ਦੀ ਗੱਲ ਕਰ ਰਿਹਾ ਹੈਗਾ, ਚਾਹ ਵੀ ਇੱਥੇ 25-30 ਰੁਪਏ ਦੀ ਮਿਲਦੀ ਹੈਗੀ। ਆਹ ਇੱਥੇ ਫਲੋਟਿੰਗ ਮਾਰਕੀਟ ਦੇ ਵਿੱਚ ਮੇਨ ਪੁਆਇੰਟ ਆ ਟੈਸਟਾ ਬੇਕ ਹਾਊਸ, ਮਤਲਬ ਇਹ ਪਾਣੀ ਦੇ ਵਿੱਚ ਹੀ ਬਣਿਆ ਹੋਇਆ, ਥੱਲੇ ਸਪੋਰਟਾਂ ਲਾ ਕੇ ਜਾਂ ਫਿਰ ਥੱਲੇ ਨਾਲ ਪਿਲਰ ਭਰ ਕੇ ਲੈ ਗਏ ਹੋਣਗੇ, ਉਹਦੇ 'ਤੇ ਇਹ ਇੱਕ ਲੱਕੜ ਦੇ ਰਿਜ਼ੋਰਟ ਬਣਾਇਆ ਹੋਇਆ ਹੈਗਾ, ਮੇਨ ਪੁਆਇੰਟ ਕਹਿ ਲਓ ਇੱਥੇ, ਵੀ ਇੱਥੇ ਲੋਕ ਬਹੁਤ ਹੁੰਦੇ, ਜਿਵੇਂ ਉਹ 2 ਫੋਰਨਰ ਉੱਧਰ ਖੜ੍ਹੇ ਹੈਗੇ ਖਾਸੇ ਅੰਦਰ ਬੈਠਿਆ, ਇੱਧਰ ਵੀ ਜਿਵੇਂ ਆਹ ਬੰਗਾਲ ਦੇ ਵਿੱਚ ਤੁਸੀਂ ਦੇਖਿਆ ਹੋਣਗੇ ਨਾ, ਢੋਆ ਢੋਆਈ ਲਈ ਇਹ ਇੱਦਾਂ ਦੀਆਂ ਰੇਹੜੀਆਂ ਜਿਹੀਆਂ ਚੱਲਦੀਆਂ ਨੇ, ਉਹ ਸਾਰਾ ਕੁਛ ਇੱਥੇ ਵੀ ਉਵੇਂ ਚੱਲਦਾ ਹੈਗਾ, ਸਾਰਾ ਹਿਸਾਬ ਕਿਤਾਬ ਉਹੀ ਹੈਗਾ। ਉਹ ਸਾਹਮਣੇ ਸ਼ੈੱਡ ਜਿਹਾ ਦਿਖ ਰਿਹਾ ਹੋਊਗਾ ਤੁਹਾਨੂੰ, ਘਸਮੇਲਾ ਜਿਹਾ, ਉਹ ਆ ਗਈ ਵੈਜੀਟੇਬਲ ਮਾਰਕੀਟ। ਅਸੀਂ ਆਹ ਬਾਈ ਨੂੰ ਜਿਹੜਾ ਸਾਹਮਣੇ ਹਰਸਿਮਰਨ ਦੇ ਨਾਲ ਜਾਂਦਾ, ਇਹਨੂੰ ਪੁੱਛ ਲਿਆ ਵੀ ਵੈਜੀਟੇਬਲ ਮਾਰਕੀਟ ਕਿੱਧਰ ਨੂੰ ਆ ਹੈ ਨਾ, ਅਤੇ ਬਾਈ ਕਹਿੰਦਾ ਮੈਂ ਤੁਹਾਨੂੰ ਆਪ ਹੀ ਛੱਡਿਆ ਹੁੰਦਾ ਹੈਗਾ, ਜਿਵੇਂ ਆਪਣੇ ਪੰਜਾਬ 'ਚ ਕਹਿੰਦੇ ਹੁੰਦੇ ਸੀ ਨਾ ਵੀ ਚਲੋ ਹੁਣ ਤਾਂ ਨਹੀਂ ਘੱਟ ਗਿਆ ਥੋੜ੍ਹਾ ਜਿਹਾ, ਪਹਿਲਾਂ ਜੇ ਕੋਈ ਪਿੰਡ 'ਚ ਆ ਕੇ ਘਰ ਪੁੱਛ ਲੈਂਦਾ ਅਗਲਾ ਆਪ ਛੱਡਣ ਵਗ ਜਾਂਦਾ ਸੀ, ਉਵੇਂ ਬਾਈ ਹੈਗਾ ਸਾਨੂੰ ਆਪ ਛੱਡਣ ਚੱਲਿਆ। ਕੱਲ੍ਹ ਦੀ ਵੀਡੀਓ ਵਿੱਚ ਵੀ ਦਿਖਾਇਆ ਸੀ ਬਾਈ ਤੋਂ, ਅਸੀਂ ਡਾਇਲੋਗ ਦਾ ਸਿਮ ਦੀ ਦੁਕਾਨ ਪੁੱਛੀ ਸੀ, ਉਹ ਬਾਈ ਸਾਨੂੰ ਆਪ ਨਾਲ ਲੈ ਗਿਆ ਸੀਗਾ ਸਿਮ ਦਵਾਉਣ, ਕਹਿੰਦਾ ਮੈਂ ਦਵਾ ਕੇ ਲੈ ਕੇ ਆਉਂਦਾ ਹੈਗਾ, ਅਤੇ ਹੁਣ ਇਹ ਬਾਈ ਲੈ ਕੇ ਚੱਲਿਆ ਉੱਥੇ ਤੱਕ, ਸਾਡੇ ਨਾਲ ਹੀ ਆ ਵੈਸੇ, ਸਾਹਮਣੇ ਦਿਖਣ ਲੱਗ ਗਈ, ਅਤੇ ਉੱਥੇ ਚੱਲਦਿਆਂ ਚੱਲ ਕੇ ਆਪਾਂ ਤੁਹਾਨੂੰ ਕੀ ਭਾਅ ਚੀਜ਼ਾਂ ਨੇ ਇੱਥੇ ਹੈ ਨਾ, ਰੇਟ ਵਗੈਰਾ ਕਿੰਨਾ ਕੁ ਹੈਗਾ, ਉਹ ਸਾਰਾ ਕੁਛ ਚੱਲ ਕੇ ਦਿਖਾਉਂਦੇ ਹੈਗੇ ਮਾਰਕੀਟ ਦੇ ਵਿੱਚ। ਥੈਂਕ ਯੂ। ਵਾਟਸ ਯੋਰ ਨੇਮ? ਦਿਸ ਇਜ਼ ਵਿਹੰਗਾ। ਦਿਸ ਇਜ਼ ਵਿਹੰਗਾ ਸਰ। ਵਿਹੰਗ ਸਰ। ਓਕੇ, ਥੈਂਕ ਯੂ। ਓਕੇ ਬਾਈ। ਠੀਕ ਹੈ ਬਾਈ, ਹੈਵ ਅ ਨਾਈਸ ਡੇ। ਬਾਈ ਛੱਡਣ ਆਇਆ ਸੀ ਯਾਰ ਆਪਾਂ ਨੂੰ, ਅਤੇ ਛੱਡ ਗਿਆ ਇੱਥੇ ਪਿਆਜ਼, ਆਹ ਮਾੜੇ ਮਾੜੇ ਜਿਹੇ ਪਿਆਜ਼ ਜੇ ਹੈਗੇ, 300 ਰੁਪਏ ਕਿਲੋ ਵਿਕ ਰਹੇ ਹੈਗੇ ਇੱਥੇ ਮਾਰਕੀਟ। ਸਾਰੀਆਂ ਚੀਜ਼ਾਂ ਦੇ ਰੇਟ ਭਾਅ ਕੀ ਭਾਅ ਨੇ, ਐਂ ਬੈਠੇ ਇਹ ਰੇੜੀਆਂ ਲੱਗੀਆਂ ਹੋਈਆਂ ਨੇ,
ਧਨੀਆ 50 ਦਾ 100 ਗ੍ਰਾਮ ਆ, ਮਤਲਬ ਇੱਕ ਗੁੱਟੀ ਜੀ ਹੈਗੀ ਉਹ 50 ਰੁਪਈਆਂ ਦੀ ਪਈ ਹੈਗੀ। ਆਹ ਗੋਭੀ ਜੀ ਦਾ ਆ ਗਿਆ 250 ਗ੍ਰਾਮ ਹੈਗਾ 100 ਰੁਪਏ ਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਵਧੀਆ ਵਧੀਆ। ਚਲੋ ਜੀ ਬਾਈ, ਪਹਿਲਾਂ ਪੰਜਾਬੀ ਬੰਦਾ ਮਿਲਿਆ ਆਪਾਂ ਨੂੰ। ਅੱਛਾ ਠੀਕ ਹੈ ਜੀ, ਆਪ ਯਹੀਂ ਸੇ ਹੋ? ਅੱਛਾ ਆਪ ਲੋਕ ਠੀਕ ਹੈ ਠੀਕ ਹੈ। ਹਾਂ ਜਾ ਕੇ ਆਏ ਸੁਬਹ ਗਏ ਤੇ ਆਓ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਵਧੀਆ ਵਧੀਆ ਹੈ। ਤੁਸੀਂ ਕਿੱਥੋਂ ਬਾਈ ਜੀ? ਅੰਮ੍ਰਿਤਸਰ ਸਾਹਿਬ ਤੋਂ। ਠੀਕ ਹੈ, ਫਿਰ ਇੱਥੇ ਜੋਬ ਕਰਦੇ ਹੋਗੇ? ਠੀਕ ਹੈ ਠੀਕ ਹੈ ਠੀਕ ਹੈ। ਚਲੋ ਦੇਖਦੇ ਕੱਲ ਹੀ ਹੋਏ ਤਾਂ ਗੁਰਦੁਆਰਾ ਸਾਹਿਬ ਮਿਲਾਂਗੇ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਲਓ ਜੀ, ਪਹਿਲੇ ਪੰਜਾਬੀ ਬੰਦੇ ਸੀ ਜਿਹੜੇ ਆਪਾਂ ਨੂੰ ਇੱਥੇ ਮਿਲੇ ਹੈਗੇ, ਅਤੇ ਚੰਗਾ ਲੱਗਦਾ ਗਾ ਹੈ ਨਾ ਜਦੋਂ ਮਿਲਦੇ ਹੈਗੇ। ਅਤੇ ਇੱਧਰ ਬਾਈ ਪਿਆਜ਼ ਲਾਈ ਬੈਠਾ 1 kg 130 rupees। ਠੀਕ ਹੈ, 130 ਰੁਪਏ ਕਿਲੋ ਪਿਆਜ਼ ਆ ਬਾਈ। ਅਤੇ ਆਲੂ ਹੈਗੇ ਹੈਗੇ 160 ਰੁਪਏ ਕਿਲੋ ਦੇ ਹਿਸਾਬ ਨਾਲ, ਐਂ ਅੱਡ ਅੱਡ ਰੇਟ ਜਿਹੜੇ ਉਹ ਲੱਗੇ ਹੋਏ ਆ ਇੱਥੇ ਪੰਜਾਬ। ਅਤੇ ਆਹ ਸੀ ਬਾਈ ਇੱਧਰ ਬਾਈ ਵਰਗੇ ਕੋਲ ਹੋਰ ਸਬਜ਼ੀਆਂ ਪਈਆਂ ਨੇ। ਵਟ ਇਜ਼ ਦਿਸ? ਹੋਰ ਚਿੱਲੀ? ਠੀਕ ਹੈ ਬਾਈ, ਮਿਰਚ ਹੈਗੀ ਚਿੱਲੀ। ਠੀਕ ਹੈ, 800 kg। ਠੀਕ ਹੈ, 800 ਰੁਪਏ ਕਿਲੋ ਹੈਗੀ। ਅਤੇ ਉੱਧਰ ਹੈਗੀ 100 ਦਾ 200 ਗ੍ਰਾਮ ਵੇਚ ਰਿਹਾ, 100 ਗ੍ਰਾਮ ਹੈਗਾ, 200 ਦਾ ਅੱਧਾ ਇਹਨਾਂ ਕੋਲ ਇਸ ਵਕਤ। ਰੇਟ ਖਾਸੇ ਹੈਗੇ ਚੀਜ਼ਾਂ ਦੇ ਯਾਰ, ਰੇਟ ਵਧੀਆ ਲਾਏ ਹੋਏ ਆ ਖੈਰ। ਅਤੇ ਆਹ ਭਿੰਡੀ ਪਈ ਹੈਗੀ 60 ਰੁਪਏ ਦੀ ਹੈਗੀ 250 ਗ੍ਰਾਮ। ਹੁਣ 250 ਗ੍ਰਾਮ 60 ਨੂੰ 4 ਨਾਲ ਕਰ ਲਓ ਤੁਸੀਂ ਆਪ ਹਿਸਾਬ ਕੀ ਰੇਟ ਬਹਿ ਗਿਆ। 240 ਰੁਪਏ ਕਿਲੋ ਭਿੰਡੀ ਹੈਗੀ। ਅਤੇ ਬਾਕੀ ਚੀਜ਼ਾਂ ਸਾਰੀਆਂ ਆਹ ਚੌਲੇ ਦੀਆਂ ਫਲੀਆਂ, ਪਹਿਲਾਂ ਆ ਪਈ ਆ ਗਾਜਰ। ਗਾਜਰ ਹੈਗੀ ਹੈਗੀ 120 ਦੀ 250 ਗ੍ਰਾਮ, ਯਾਨੀ ਕਿ 480 ਰੁਪਏ ਦੀ ਕਿਲੋ ਆ ਗਈ ਗਾਜਰ ਇੱਥੇ। ਦੇਖ ਲਓ ਰੇਟ ਇੰਨੇ ਜ਼ਿਆਦਾ ਚੱਕਵੇ ਆ। ਅਤੇ ਆਹ ਕਰੇਲੇ, ਕਰੇਲਾ ਭਾਈ ਸਾਹਿਬ ਖਾਸਾ ਵੱਡੇ ਸਾਈਜ਼ 'ਚ ਕਰੇਲੇ ਆ, ਆਪਣੇ ਇੱਧਰੋਂ ਛੋਟੇ ਮਿਲਦੇ ਹੈਗੇ, 80 ਰੁਪਏ ਨੂੰ ਹੈਗੇ ਹੈਗੇ। ਅਤੇ ਆਹ ਪਿਆ ਇੱਧਰ ਆਲੂ 160 ਰੁਪਏ ਕਿਲੋ, ਲਸਣ ਹੈਗਾ 150 ਰੁਪਏ, 600 ਰੁਪਏ ਕਿਲੋ ਲਸਣ ਵਿਕ ਰਿਹਾ ਹੈਗਾ ਇੱਥੇ। 600 kg ਲਸਣ ਤਾਂ ਮੈਨੂੰ ਪਤਾ ਨਹੀਂ ਯਾਰ ਕੀ ਕਹਿੰਦੇ ਹੈਗੇ, ਜਿੰਜਰ ਪਤਾ ਨਹੀਂ ਗਾਰਲਿਕ ਹੁੰਦਾ ਹੱਥ, ਅੰਗਰੇਜ਼ੀ ਥੋੜ੍ਹੀ ਜਿਹੀ ਘੱਟ ਆਉਂਦੀ ਕਿਉਂਕਿ ਇਹ ਸਬਜ਼ੀਆਂ ਦੇ ਨਾਂ ਇੰਨੇ ਜੀਭ 'ਤੇ ਚੜ੍ਹੇ। ਬ੍ਰਦਰ ਹਾਊ ਮੱਚ ਇਜ਼ ਦਿਸ? 250 ਰੁਪਏ। ਠੀਕ ਹੈ, 200, ਦੈਟ ਮੀਨਸ 800 rupees kg। 800 kg? 800 kg। ਹਾਂ, 800 ਰੁਪਏ ਨੂੰ ਕਿਲੋ ਮਿਰਚ ਵਿਕਦੀ ਹੈਗੀ। ਉੱਦਾਂ ਬਾਈ ਕਹਿੰਦਾ ਹੈ 250 ਗ੍ਰਾਮ ਆ ਗਈ, 200 ਦੀ ਰੱਖੀ ਵੀ ਹੈਗੀ। ਠੀਕ ਹੈ ਬਾਈ, ਠੀਕ ਹੈ ਠੀਕ ਹੈ। ਐਂ ਸਾਰਾ ਕੁਛ ਬਾਈ ਇਹ ਮਸਾਲੇ ਵਗੈਰਾ ਪੈਕ ਕਰਕੇ ਰੱਖੀ ਬੈਠਾ ਗਾ, ਅਤੇ ਹੋਰ ਵੀ ਚੀਜ਼ਾਂ ਨੇ ਬਾਈ ਕੋਲ। ਹਾਊ ਮੱਚ ਇਸ ਵਾਈਟ ਚਨਾ? 150 ਰੁਪਏ ਨੂੰ ਕਿਲੋ ਵਿਕ ਰਿਹਾ ਟਮਾਟਰ ਇਹ, ਵੀ ਐਡਾ ਕੁ ਰੇਟ ਆ ਆਪਣੇ ਲਾ ਲਓ ਵੀ ਇੰਡੀਆ ਦੇ ਵਿੱਚ ਨਾ 120 ਰੁਪਏ ਕਿਲੋ ਵਿਕਦੇ ਹੈਗੇ ਭਾਰਤ ਵਾਲਾ ਰੁਪਇਆ, ਇੱਥੇ 150 ਰੁਪਏ ਇਹਨਾਂ ਵਾਲਾ, ਆਪਣੇ ਵਾਲਾ ਤਾਂ ਇਹ ਹੋ ਗਿਆ 40 ਕੁ ਰੁਪਏ ਕਿਲੋ ਬਹਿ ਗਏ ਆਪਣੇ, 35-40 ਰੁਪਏ ਕਿਲੋ। ਅਤੇ ਦੇਖ ਲਓ ਵੀ ਇੱਥੇ ਹੈ ਨਾ ਗੁਆਂਢੀ ਮੁਲਕ ਆ, ਇੱਥੇ ਟਮਾਟਰ ਇੰਨੇ ਸਸਤੇ ਆ, ਆਪਣੇ ਟਮਾਟਰਾਂ ਦਾ ਕੀ ਹਾਲ ਆ ਇਹਨਾਂ, ਤੁਸੀਂ ਕਰਾ ਲਓ 2-3 ਜਹਾਜ਼ ਇੰਪੋਰਟ, ਗੱਲ ਬਣ ਜੂਗੀ, ਰੇਟ ਘੱਟ ਜਾਣਗੇ। ਆਹ ਮੱਛੀਆਂ ਪੰਗਾ ਆ ਥੋੜ੍ਹਾ ਜਿਹਾ, ਇੱਧਰ ਆਪਣੇ ਵਾਲਾ ਹਿਸਾਬ ਹੈ ਨਹੀਂ ਸੀਗਾ। ਚੱਲ ਮੇਰੇ ਵੀਰ, ਚੱਲ ਮੇਰੇ ਵੀਰ, ਨਾ ਵੀਰੇ ਯਾਰ ਮੈਂ ਨਹੀਂ ਮੱਛੀ ਲੈਣੀ, ਫਰੂਟ ਹੈ ਹੀ ਨਹੀਂ। ਨਿੰਬੂ 1000 ਰੁਪਏ ਕੇ, 1000 per kg ਨਿੰਬੂ, 1000 ਕਿਲੋ। ਠੀਕ ਹੈ, ਨਿੰਬੂ ਖਾਸਾ ਮਹਿੰਗਾ ਬਾਈ, ਓਏ ਚਿੱਬ ਕੱਢੇ ਪਏ ਨਿੰਬੂ ਨੇ ਇੱਧਰ ਬਾਈ ਕੋਲ, 500 ਗ੍ਰਾਮ 80 ਰੁਪਏ ਦੇ ਵਿੱਚ, ਅਤੇ ਆਪਣੇ 20 ਰੁਪਏ ਦੇ ਅੱਧਾ ਕਿਲੋ, 40 ਰੁਪਏ ਕਿਲੋ ਯਾਨੀ ਕਿ। ਅਤੇ ਵਾਰੀ ਵਾਰੀ ਕੈਲਕੂਲੇਸ਼ਨ ਐਂ ਨਹੀਂ ਕਰਦਾ ਹੁੰਦਾ, ਵੀ ਆਪ ਹਿਸਾਬ ਲਾ ਲਿਓ, ਜੇ ਹੁਣ ਮੋਟਾ ਮੋਟਾ ਦੱਸ ਦਿੰਦਾ ਹੁੰਦਾ ਅਤੇ ਵੀ 4 ਨਾਲ ਡਿਵਾਈਡ ਕਰ ਲਓ, ਉਨਾ ਕੁ ਬਣ ਜਾਂਦਾ ਹੈਗਾ ਰੇਟ ਸਾਰੇ ਕਾਸੇ ਦਾ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ। ਆਹ ਸਾਰਾ ਹਿਸਾਬ ਕਿਤਾਬ ਹੈ। ਆਹ ਬਾਈ ਇੱਥੇ ਤਰਬੂਜ ਵੇਚ ਰਿਹਾ, ਛੋਟੇ ਛੋਟੇ ਜਿਹਾ ਤਰਬੂਜ ਇਹ, ਅਤੇ 1000 ਰੁਪਏ ਕਿਲੋ ਨੂੰ, 100 ਰੁਪਏ ਕਿਲੋ ਵਿਕ ਰਹੇ ਹੈਗੇ ਇਹ ਇੱਥੋਂ ਦੇ, ਆਪਣਾ ਬਣ ਗਿਆ 25 ਰੁਪਏ ਕਿਲੋ। ਠੀਕ ਆ ਭਾਈ, ਇੱਧਰ ਆ ਫਰੂਟ ਵਗੈਰਾ ਪਿਆ। ਸਰ ਵਟ ਇਜ਼ ਦਾ ਪ੍ਰਾਈਜ਼ ਆਫ ਐਪਲ? 150 per piece। ਠੀਕ ਹੈ, 150 ਰੁਪਏ ਦਾ ਇੱਕ ਸੇਬ ਹੈਗਾ। ਐਂਡ ਵਾਟ ਅਬਾਊਟ ਔਰੇਂਜ? 150 1 piece। ਠੀਕ ਹੈ, ਉਹ 200
200 रुपए का एक पीस है संतरे का, 150 रुपए का एक पीस हैगा सेब का। दिस वन इज ऑलसो सेम 120। बहुत ज्यादा फर्क आ, सेब का रंग नहीं देखा गया जिम्मे किसी ने पॉलिश किया हों ना ऐ चमकी आता गा यह चोबर। आ सारा हिसाब किताब आ, आह अंगूर का लग्या होया 250 रुपीज 300 ग्राम और 300। ठीक है ठीक है, यानी दैट मीनस 1200 पर के जी, हाफ के जी 600, दैट मीनस 1 के जी इन 1200। ठीक है ठीक है, 1200 रुपए किलो के हिसाब न अंगूर बिकते है इतने, इन्ना भी ये रेटा का सारा हिसाब किताब है। 100 आ जो लपेटा जा लो रेट भार खजूरा पंगा ने यार, खजूरा है 200-250 रुपए 250 ग्राम। आ चप्पल ही चप्पल कलिया चप्पलों की मार्केट लाई बैठा बी, भी जे किसी ने लैना गा तो नारियल का पुछ लें बी ना सर हाउ मच। ठीक है दिस वन इज 150। ठीक है 150 रुपए का एक नारियल का, एंड वट वट दिस वन 150 सेम। ओके ओके ठीक है बई, ये आ नारियल पानी थोड़ा जहा ना जेडे खट्टे जहा होंगे ऑरेंज कलर चा, इन्हों के मलाई क्रीम जी ज्यादा होंगी हैगी, पीने कहते हैं ज्यादा स्वाद होंगे है। इधर ये होर भी चीजा पंगाने, आ कुत्ते वाले पटे पे है तो अगे को जो किसी ने ड्रिंक वगैरह पीनी है ना, तो 50 रुपए के बई कहता यह गिलास दिता यह सस्ता है यार, जो उधर पीता नींबू पानी वह 100 ला गया। तो आह भांडे धोने वाली साबण आ गई बेबे को, साबण आप भी लेनी पर आप नहाने वाली लैनी किसी दुकान तो लै लेंगे, तो होर दो चीज़ा है जी आप लैनिया ने वह भी लै चलेंगे। सुक्या हुआ सेब तो नहीं, होया पता नहीं की है यार, अंडे जर के लगे मैं कई चीज़ा का अंडा जहा हों भाई ना नहीं पता सी की कहें की ना पता नहीं की है। द नेम ऑफ दिस फ्रूट दिस इज द ब्रांड ड्यूल, दिस इज द वैरायटी ऑफ एप्पल अमरूद पाए 180 रुपए से कहता भाई ढाई अद्धा किलो मुंडे दसिया उन्हें अमरूद अपने हम अमरूद खैर आम हो पे है मार्केट आ गई वेजिटेबल मार्केट है ये दो चार दुकाना जी है ने रूटा दिया बाकी यह आ भी टमाटर के मामले के भाई ये नंबर कुट रहा है तो आ पाया वाटरमैलन, वाटरमैलन तो सारा कुछ मतलब उही चीज़ा ने सारा कुछ, कुछ कु चीज़ा ये इंपोर्ट कराते जी मैपल वगैरह है ना वो सारा कुछ इंपोर्ट हों देख लो 80 रुपए दे अद्धा किलो 160 रुपए ये किलो बेची जाते हैं अपने तो बाला नंबर कुट रहा भी अपने चार रुपये इन्हों की करंसी अपना 1 रुपये इन्हों चार बनते हैं फिर भी बहुत ज़्यादा सस्तिया चीज़ा बेच रहे ये अपने इतने वैजीटेबल के मामले के नींबू का खैर रेट है गा नींबू का मैं अपने रेट पता नहीं की है की ना क्योंकि खरीदे नहीं तो आह एवोकाडो पिया गा अपने पीसा हिसाब न बिकता है सर व्हाट इज द प्राइस ऑफ दिस एवोकाडो एवोकाडो हाउ मच 51 kg और वन पीस ओके ओके वन पीस 50 रुपीज। ठीक है भी 50 रुपए का अपने ये घट्टो घट बिकता 200 रुपए का पर पीस है ये ऐ गल वा हाउ मच सर 500 ओके 650। ठीक है 600 रुपए का एक 600 पर पीस वन पीस 600 रुपए का भाई एक अनार गलबात खासा महंगा है आपस दिखाने लैके आए थे भी किन्ना क महंगा गया श्रीलंका यार भी किन्नी क महंगिया इतनी चीजा ने जड़ी बिकदिया ने है ना अनार सब तो महंगा लग्या मैनू 600 रुपए का एक पीस बिक रहा है अनार का तो बाकी यह टमाटर के टमाटर है इतने 300-100 रुपए किलो 160 रुपए किलो टमाटर सॉरी बिकते है तो ए सारी हिसाब किताब है इस मार्केट का मैंने लग्या कि भी यह कटहल पाया पर यह कटहल नहीं हैगा है देखने वो अर्गा बहुत तिखे तिखे के कंडे जहा 600 रुपए ही किलो बिक रहा है इतने यह कटहल अर्गा देखने ये फ्रूट है असल च यह थाईलैंड तो आता हाउ मच दिस ओके ओके ठीक है दुहिया डूरियन ठीक है डूरियन ये फ्रूट का कोई ऐसा ना गा 600 रुपए किलो बेच रहा भी ये अंदरों कट के देंदे कहते बहुत हैल्थी है इंपोर्ट कर दिया गया आह भाई आटो के बच्चे तरी फिर सारा कुछ तो ऐ तो सारा हिसाब किताब है इस मार्केट का भाई हूँ इतों नेरा होने वाला गा टाइम रेंदे चलते हैं फिर वीडियो एडिट से लगते हैं होटल के वाईफाई है वह लाहा तकते हैं जाके आप।
ਆ ਬਾਈ ਵੇਚੀ ਯਾਰ ਬਟ ਨੇਮ ਮੰਗੂਸ ਮੰਗੂਸ 2000 ਰੁਪਏ ਕਿਲੋ 2000 ਪਰ ਕੇਜੀ ਠੀਕ ਆ ਬਾਈ 2000 ਰੁਪਏ ਦਾ ਇਹ ਕਿਲੋ ਵੇਚ ਰਿਹਾ ਬਾਈ ਫਰੂਟ ਇਹਨੂੰ ਐਂ ਆ ਵੀ ਰੇਟਾਂ ਦੇ ਹਿਸਾਬ ਕਿਤਾਬ ਜਨਰਲ ਸਟੋਰ ਦੇਖ ਬਾਈ ਕੋਈ ਆਪਾਂ ਲੈ ਲਈਏ ਸਾਬਣ ਸੂਬਣ ਫਿਰ ਸਟਰੀਟ ਘੁੰਮ ਰਿਹਾਂਗੇ ਇਹਦਾ ਨਾਮ ਹੈਗਾ ਦੇਖ ਲਓ ਚਾਈਨਾ ਸਟਰੀਟ ਅਤੇ ਆਹ ਬਾਈ ਯਾਰ ਕਹਿੰਦੇ ਦੁਕਾਨ ਆ ਰਾਮ ਬ੍ਰਦਰਸ ਹੁਣ ਇਹ ਸਾਰੀ ਸਟਰੀਟ ਚਾਈਨਾ ਸਟਰੀਟ ਆ ਪਤਾ ਨਹੀਂ ਤਾਂ ਹੁਣ ਇੱਥੇ ਚੀਨੀ ਆਏ ਸੀ ਜਾਂ ਨਹੀਂ ਆਏ ਸੀ ਇਹ ਤਾਂ ਮੈਨੂੰ ਪਤਾ ਨਹੀਂ ਪਰ ਇਹਦਾ ਨਾਮ ਹੈਗਾ ਚਾਈਨਾ ਸਟਰੀਟ ਆ ਫੋਰਟ ਜਾਣਾ ਆਪਾਂ ਫੋਰਟ ਦਾ ਮੈਪ ਇੱਧਰ ਲੱਗਿਆ ਹੋਇਆ ਜਾਣੀ ਕਿ ਇੱਧਰਲੇ ਰਾਹ 'ਤੇ ਜਾਣਾ ਹੈਗਾ ਆਪਾਂ ਲੈਂਦੇ ਹਾਂ ਹਾਂ ਇਹਦੇ 'ਤੇ ਹੈਗਾ ਸਾਰਾ ਕੁਛ ਹਾਂ ਸਨਸਕ੍ਰੀਨ ਜ਼ਰੂਰੀ ਆ ਧੁੱਪ ਬਹੁਤ ਜ਼ਿਆਦਾ ਤੇਜ਼ ਹੈਗੀ ਬਾਈ ਇੱਥੇ 2000 ਰੁਪਇਆ ਸਪੈਂਡ ਕਰਨ ਦੇ ਵਿੱਚ ਹਜੇ ਆਪਣੇ ਕੋਲ ਪਿਆ ਗਾ ਊਂ 600 ਰੁਪਇਆ ਅਤੇ ਸਨਸਕ੍ਰੀਨ ਲਵਾਂਗੇ ਉਮੀਦ ਆ ਸਾਰਾ ਪੂਰਾ ਕਰ ਹੀ ਦੇਣਾ ਉਹਨੇ ਚਲੋ ਜੀ ਬਾਈ ਕੋਲ ਸਾਬਣ ਤਾਂ ਹੈ ਨਹੀਂ ਸੀਗੀ ਸਨਸਕ੍ਰੀਨ ਦੇਖਣ ਵਾਗੇ ਸਨਸਕ੍ਰੀਨ ਬਾਈ ਨੇ ਲਾਈ ਪਈ ਸੀਗੀ 2200 ਰੁਪਏ ਦੀ ਜਿਹੜੀ ਛੋਟੀ ਜਿਹੀ ਪੈਕਿੰਗ ਆਉਂਦੀ ਹੁੰਦੀ ਆ ਨਾ ਆਪਾਂ 250 ਰੁਪਏ ਦੀ ਲੈ ਲੈਂਦੇ ਹੁੰਦੇ ਉੱਥੋਂ ਅਤੇ ਵੀ ਸੇਮ ਹੀ ਹੋਊਗਾ ਉਹਦੇ ਵੀ ਬਾਈ ਸੇਮ ਹੀ ਹੋ ਆਪਾਂ ਦੂਜੇ ਸਟੋਰ 'ਚ ਵੜਾਂਗੇ ਜਨਰਲ ਸਟੋਰ 'ਚ ਕਿਸੇ ਤੋਂ ਉੱਥੇ ਪਿਆ ਹੀ ਹੋਣਾ ਸਾਰਾ ਕੁਛ ਨਾਲੇ ਦੋਨੇ ਸਾਬਣਾਂ ਲੈ ਲਾਂ ਕੱਪੜੇ ਧੋਣ ਵਾਲੀ ਵੀ ਲਵਾਂਗੇ ਨਾ ਸਾਬਣ ਅਤੇ ਇਹ ਸਾਰਾ ਕੁਛ ਜਿਹੜਾ ਹੁਣ ਇੱਥੇ ਵੀ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਦੂਜੀਆਂ ਗਈਆਂ ਉਹ ਮਹਿੰਗੀਆਂ ਹੁੰਦੀਆਂ ਨੇ ਆਪਾਂ ਆਮ ਹੀ ਜਿਹੜਾ ਜਨਰਲ ਸਟੋਰ ਆ ਹੁਣ ਉੱਥੇ ਜਾ ਕੇ ਦੇਖਾਂਗੇ ਉੱਥੇ ਕੀ ਭਾਅ ਭੂ ਦਿੱਤਾ ਸਾਰਾ ਕੁਛ ਹੈ ਨਾ ਅਤੇ ਇੱਥੇ ਇਹ ਮਸਜਿਦ ਬਣੀ ਹੋਈ ਹੈਗੀ ਜਿਹੜੇ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ ਬਹੁਤ ਸੋਹਣਾ ਆਰਟ ਆ 1908 ਦੇ ਵਿੱਚ ਬਣੀ ਸੀਗੀ ਨਮਾਜ਼ ਅਦਾ ਹੋ ਰਹੀ ਹੈਗੀ ਅਤੇ ਉਹ ਉੱਤੇ ਟਾਈਮ ਸ਼ੋ ਹੋ ਰਿਹਾ 6:30 ਨੇ ਖੜੀ ਆ ਘੜੀ ਯਾਰ ਉਹ 6:30 ਨਾਲ 5:30 ਦਾ ਟਾਈਮ ਦਿਖਾ ਰਿਹਾ ਅਤੇ ਮਸਜਿਦ ਦਾ ਰੰਗ ਅਲੱਗ ਆ ਪਹਿਲੀ ਵਾਰ ਇੱਦਾਂ ਦਾ ਰੰਗ ਦੇਖੀ ਨਹੀਂ ਤਾਂ ਹਰਾ ਰੰਗ ਹੁੰਦਾ ਹੈ ਨਾ ਜ਼ਿਆਦਾਤਰ ਦੁਕਾਨ ਹੈਗੀ ਆ ਬਾਈ ਦੀ ਜਲੇਬੀਆਂ ਦੀ ਕਿ ਐਸੇ ਹੋ ਬਾਈ ਅਤੇ ਜਲੇਬੀ ਵਿਕਦੀ ਆ ਬਾਈ ਕੋਲ 640 ਰੁਪਏ ਦੀ 500 ਗ੍ਰਾਮ ਯਾਨੀ ਕਿ 1280 ਰੁਪਏ ਕਿਲੋ ਜਲੇਬੀ ਵਿਕਦੀ ਹੈਗੀ ਹਾਂ ਚਲੋ ਜਲੇਬੀ ਦਾ ਭਾਅ ਦਿਖਾਤਾ ਤੁਰਿਆ ਜਾਂਦਾ ਇਹ 'ਤੇ ਵੀ ਨਿਗਾਹ ਵੱਗ ਗਈ ਸੀ ਮੇਰੀ ਬਾਕੀ ਇਹ ਸਨਸਕ੍ਰੀਨ ਲੱਭ ਰਿਹਾ ਅਤੇ ਸਾਨੂੰ ਸਾਬਣ ਨਹੀਂ ਜਿਹੜੀਆਂ ਸਾਬਣਾਂ ਸੁਬਣਾਂ ਮਿਲੀਆਂ ਬਾਈ ਉਹਨਾਂ ਦੇ ਰੇਟ ਬਾਹਲੇ ਚੱਕਵੇਂ ਸੀ ਬਾਈ ਆਹ ਕਿਵੇਂ ਆ ਐਪਲ ਕੇ ਏਅਰਪੋਰਟ ਆ ਜੀ ਐਪਲ ਕੇ ਕੰਮ ਕਰ ਗਿਆ ਬਾਈ ਠੀਕ ਕਿਤਨੇ ਕੇ ਹੈ ਉਹ 2800 ਕੌਣ ਸਾ ਮਾਡਲ ਹੈ ਜੀ ਪ੍ਰੋ ਠੀਕ ਹੈ ਠੀਕ ਹੈ ਬਾਈ 2000 ਦੇ ਵਿੱਚ ਐਪਲ ਦੇ ਏਅਰਪੋਰਟ ਬਾਈ ਦੇਈ ਜਾਂਦਾ ਇੱਥੇ ਸਾਰਾ ਕੁਛ ਐਂ ਦਾ ਪਿਆ ਅੱਛਾ ਮਹਿੰਗਾ ਹੈ ਇਹ ਮੁਸ਼ਕਿਲ ਨਹੀਂ ਹੈ ਹਾਂ ਚਲੋ ਇਹ ਆ ਜਾਂਦੀ ਅਸਲ 'ਚ ਕਾਪੀ ਆ ਜਾਂਦੀ ਆ ਡੰਮੀ ਆ ਜਾਂਦੀ ਆ ਸ਼ਾਮ ਦਾ ਟਾਈਮ ਹੋ ਗਿਆ ਮਾਹੌਲ ਵਧੀਆ ਦਿਖ ਰਿਹਾ ਐਪਲ ਦੇ ਇਹ ਡੰਮੀ ਵਿਕ ਜਾਂਦੀਆਂ ਨੇ ਜੇ ਤੁਸੀਂ ਲੈਣੀਆਂ ਹੁੰਦੀਆਂ ਹਨਾ ਆਪਣੇ ਵੀ ਹੁਣ ਤਾਂ ਇੱਧਰ ਵੀ 2000 ਦੇ ਵਿੱਚ ਹੀ ਆਉਂਦੇ ਆ ਆਪਣੇ ਵੀ ਇਹ ਵਿਕਦੀਆਂ ਨੇ 7-7-8-8 ਨੂੰ 22 ਸੈਕਟਰ ਦੇ ਵਿੱਚ ਆਮ ਹੀ ਵੇਚਦੇ ਫਿਰਦੇ ਹੁੰਦੇ ਹੈਗੇ ਜਿਹੜੇ ਹੁੰਦੇ ਆ ਅਤੇ ਹੁਣ ਅਸੀਂ ਇੱਕ ਵਾਰੀ ਵਾਪਸੀ ਕਰ ਰਹੇ ਹਾਂ ਜਿਹੜਾ ਸਮਾਨ ਲੈਣਾ ਸੀ ਉਹ ਹਜੇ ਲਿਆ ਨਹੀਂ ਅਸੀਂ ਉਹ ਦੇਖਦੇ ਹਾਂ ਅੱਗੇ ਸਾਨੂੰ ਜਨਰਲ ਸਟੋਰ ਮਿਲ ਜਾਵੇ ਉੱਥੋਂ ਆ ਕਿਉਂਕਿ ਸਨਸਕ੍ਰੀਨ ਪਿੱਛੇ 2200 ਰੁਪਏ ਦੀ ਤਾਂ ਬੜੀ ਜ਼ਿਆਦਾ ਮਹਿੰਗੀ ਮਿਲ ਰਹੀ ਸੀ ਯਾਰ ਆਹ ਬਾਈ ਤੋਂ ਇੱਥੇ ਸਾਨੂੰ ਮਿਲ ਗਿਆ ਇਹ ਆਖਿਰਕਾਰ ਸਾਬਣ ਪਿੱਛੇ ਸਾਬਣ ਆਪਾਂ ਪੁੱਛ ਰਹੇ ਸੀ ਹਰੇਕ ਬੰਦਾ ਕਹਿ ਰਿਹਾ ਸੀ 500-500 ਅਤੇ ਇੱਥੇ ਮਿਲ ਗਈ 125 ਰੁਪਏ ਦੀ ਸਾਬਣ ਮਿਲੀ ਹੈਗੀ ਅਤੇ ਲਕਸੀ ਹੈਗੀ ਆਪਣੇ ਵਾਲਾ ਸਾਰਾ ਹਿਸਾਬ ਕਿਤਾਬ ਉੱਧਰੋਂ ਇੰਪੋਰਟ ਹੁੰਦੀਆਂ ਇਹ ਇੰਡੀਆ ਦੇ ਵਿੱਚ ਜ਼ਿਆਦਾਤਰ ਇੰਪੋਰਟ ਹੁੰਦੀਆਂ ਨੇ 125 ਰੁਪਏ ਦੀ ਉੱਦਾਂ 135 ਆ 10 ਰੁਪਏ ਡਿਸਕਾਊਂਟ ਹੈਗਾ ਦੋ ਲੈ ਲਈਆਂ ਹੁਣ ਆਪਾਂ ਇਹ ਸਾਬਣਾਂ ਅਤੇ ਇਹ ਤੋਂ ਬਾਅਦ ਹੁਣ ਸਨਸਕ੍ਰੀਨ ਦੇਖ ਰਹੇ ਹਾਂਗੇ ਆਪਾਂ 70 ਰੁਪਏ ਦਾ ਪਰਫਿਊਮ ਇਹ ਤੇ ਸ਼੍ਰੀਲੰਕਨ ਹੈਗਾ ਇਹ 490 ਦਾ ਆਹ 490 ਦਾ ਇੱਥੇ ਪਰਫਿਊਮ ਇਹ ਦੋ ਤਿੰਨ ਚੀਜ਼ਾਂ ਲਈਆਂ ਕਿੰਨੇ ਬਣ ਗਏ ਟੋਟਲ ਆਪਣੇ ਬਾਈ ਇਹਦੇ 720 ਰੁਪਏ ਦੋ ਸਾਬਣਾਂ ਅਤੇ ਇੱਕ ਲਈ ਆਪਾਂ ਸਨਸਕ੍ਰੀਨ ਬਾਈ ਤੋਂ 720 ਰੁਪਏ ਅਤੇ ਐਂ ਕੁੱਲ ਮਿਲਾ ਕੇ ਹਜੇ ਆਪਣਾ ਇਹ 2000 ਰੁਪਏ ਤੋਂ ਥੋੜ੍ਹਾ ਜਿਹਾ ਵੱਧ ਹੀ ਹੋਇਆ ਚਲੋ ਖਰਚ ਅਤੇ 2000 ਰੁਪਇਆ ਖਰਚ ਹੋ ਗਿਆ ਕੁੱਲ ਮਿਲਾ ਕੇ ਗੱਲ ਆਏ ਹਾਂ ਵੀ ਇੰਨਾ ਕਿ ਇਹ ਮਹਿੰਗਾ ਹੋਇਆ ਸ਼੍ਰੀਲੰਕਾ ਦਾ ਹਿਸਾਬ ਇਹ ਲਾ ਲਓ ਵੀ 125 ਰੁਪਏ ਦੀ ਤਾਂ ਲੱਖ ਵਾਲੀ ਜਿਹੜੀ ਸਾਬਣ ਹੈਗੀ ਉਹ ਮਿਲੀ ਹੈਗੀ ਇੱਥੇ ਠੀਕ ਆ ਅਤੇ ਬਾਕੀ ਹਜੇ ਸ਼ਾਮ ਦੀ ਰੋਟੀ ਪਾਣੀ ਦਾ ਆਰਡਰ ਹੈਗਾ ਉਹ ਰੋਟੀ ਪਾਣੀ ਅੱਡ ਕਰਨਾ ਹਜੇ ਕੱਲ ਸ਼ਾਮ ਨੂੰ ਵੀ ਅਸੀਂ ਇੱਥੇ ਹੀ ਖਾ ਕੇ ਗਏ ਸੀਗੇ ਡੋਸਾ ਅਤੇ ਅੱਜ ਫਿਰ ਡੋਸਾ ਹੋ ਗਿਆ ਅਤੇ ਹੁਣ ਬਾਈ ਅੱਗੇ ਰੋਟੀ ਪੁੱਛੀ ਸੀ ਕਹਿੰਦੇ ਸਾਡੇ ਕੋਲ ਪਰੌਂਠੇ ਪਿਆ ਪਰੌਂਠੇ ਇਹਨਾਂ ਨੇ ਉਹ ਆਪਣੇ ਜਿਵੇਂ ਹੁੰਦੇ ਨਹੀਂ ਜਿਹਦੇ ਵਿੱਚ ਕੋਲਡ ਡਰਿੰਕ ਵਗੈਰਾ ਰੱਖ ਦਿੰਦੇ ਹੈਗੇ ਹੈ ਨਾ ਵੀ ਠੰਡਾ ਰਹੂ ਪਰੌਂਠਾ ਉੱਥੇ ਇਹਨਾਂ ਨੇ ਫਰੀਜ਼ ਕਰਕੇ ਰੱਖਿਆ ਪਿਆ ਉਹ ਪਰੌਂਠਾ ਮਿਲ ਜੂ ਕਹਿੰਦੇ ਪਰ ਪਤਾ ਨਹੀਂ ਹੁਣ ਕਿੱਦਾਂ ਦਾ ਬਣਿਆ ਹੋਊ ਕਿੱਦਾਂ ਦਾ ਨਾ ਫਿਰ ਇੱਥੇ ਹੁਣ ਰੋਟੀ ਖਾਂਦੇ ਹੈਗੇ ਅਤੇ ਇਸ ਪਿਆਜ ਵਿੱਚ ਆਪਾਂ ਹੋਟਲ ਚੱਲਦੇ ਹਾਂ ਫਿਰ ਇੱਥੋਂ ਹੁਣ ਇਹ ਡੋਸਾ ਕਰਾਇਆ ਰੋਟੀ ਤਾਂ ਕਿਹੜੀ ਆ ਉਹੀ 350 ਰੁਪਏ ਨੇ ਡੋਸਾ ਪਏ ਡੋਸਾ ਆ ਗਿਆ ਸਵੇਰੇ ਵੀ ਡੋਸੇ ਖਾਧਾ ਸੀ ਅਤੇ ਇੱਥੇ ਬਸ ਫਰਕ ਇਹ ਨਾ ਸਾਊਥ ਦੇ ਵਿੱਚ ਆਪਾਂ ਨੂੰ ਹੈ ਨਾ ਪੱਤੇ 'ਤੇ ਰੱਖ ਦਿੰਦੇ ਜਾਂ ਕਾਗਜ਼ ਦੇ ਇੱਕ ਰੱਖ ਦਿੰਦੇ ਹੁੰਦੇ ਸੀ ਪਲੇਟ ਦੇ ਵਿੱਚ ਵੀ ਸਿੱਧਾ ਭਾਂਡੇ 'ਚ ਨਹੀਂ ਰੱਖਦੇ ਇਹ
ਉਹਦੇ ਕਰਕੇ ਹੁਣ ਇੱਥੇ ਇਹ ਇਹਨਾਂ ਨੇ ਹੋਰ ਹੀ ਪੋਲੀਥੀਨ ਜਾਂ ਪਲਾਸਟਿਕ ਜਿੱਦਾਂ ਹੁੰਦਾ ਪਤਲੀ ਜਿਹੀ ਪਲਾਸਟਿਕ ਆ ਇਹ ਪਲੇਟ ਦੇ ਉੱਤੇ ਐਂ ਢੱਕ ਕੇ ਸਾਰੇ ਪਾਸੇ ਲਾ ਕੇ ਦਿੰਦੇ ਹੈਗੇ ਚਟਨੀ ਆ ਕੋਕੋਨਟ ਚਟਨੀ ਅਤੇ ਬਾਈ ਤੋਂ ਅਸੀਂ ਕੌਲੀਆਂ ਮੰਗਾਈਆਂ ਸੀ ਬਾਈ ਨੇ ਬੱਠਲ ਜਿਹੇ ਡੇਢੇ ਲਿਆਤੇ ਭਾਂਡੇ ਪੁੱਟ ਹੇਅਰ ਥੈਂਕ ਯੂ ਅਤੇ ਆਹ ਲਿਆਤੇ ਬਾਈ ਨੇ ਡੇਢੇ ਭਾਂਡੇ ਤੇਰੇ ਕੋਲ ਤਾਂ ਬਾਹਲਾ ਵੱਡਾ ਲਿਆਤਾ ਬਾਈ ਨੇ ਤਾਂ ਲੇਟ ਕੇ ਹੈਗਾ ਇਕੱਲਾ ਅਤੇ ਆਹ ਡੋਸਾ ਗਾ ਇਹ ਇੱਕ ਸੀਗਾ ਅਸੀਂ ਇਹਨੂੰ ਹੁਣ ਅੱਧਾ ਅੱਧਾ ਕਰ ਲਿਆ ਮਗਰ ਮੱਛੀ ਏਡਾ ਲਿਆ ਕੇ ਬਾਈ ਨੇ ਡੋਸਾ ਫੜਾਤਾ ਵੀ ਸਾਈਜ਼ ਦੇਖ ਲਓ ਇੱਕ 'ਚ ਤਸੱਲੀਆਂ ਕਰਾਉਣ ਦਾ ਡੋਸਾ ਹੁਣ ਡੋਸਾ ਖਾ ਲਈਏ ਫਿਰ ਕਰਦੇ ਹਾਂ ਆਪਾਂ ਗੱਲ ਸੋ ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਆਪਾਂ ਭਾਈ 500 ਰੁਪਏ ਇੰਡੀਆ ਦਾ ਜਾਂ 2000 ਰੁਪਇਆ ਸ਼੍ਰੀਲੰਕਾ ਵਾਲਾ ਖਰਚ ਕੀਤਾ ਗਾ ਸ਼੍ਰੀਲੰਕਾ ਦੇ ਵਿੱਚ ਅਤੇ ਇੰਨੀਆਂ ਚੀਜ਼ਾਂ ਆ ਗਈਆਂ ਵੀ ਸਭ ਤੋਂ ਪਹਿਲਾਂ ਤਾਂ ਆਪਾਂ ਰੋਟੀ ਖਾਧੀ ਹੈਗੀ ਪਾਣੀ ਦੀਆਂ ਬੋਤਲਾਂ ਪੀ ਗਿਆ ਨਿੰਬੂ ਪਾਣੀ ਹੋ ਗਿਆ ਜਾਂ ਫਿਰ ਇਹ ਤੋਂ ਬਾਅਦ ਸਾਬਣ ਲਈ ਹੈਗੀ ਅਤੇ ਨਾਲ ਹੀ ਆਪਾਂ ਲਈ ਸਨਸਕ੍ਰੀਨ ਉਹ ਸਾਰਾ ਕੁਝ ਖਰੀਦਿਆ ਕਾਫੀ ਦੇਖ ਲਓ ਤੁਹਾਡੇ ਹਿਸਾਬ ਨਾਲ ਹੀ ਆਪ ਕਿੰਨਾ ਕੁ ਮਹਿੰਗਾ ਕਿੰਨਾ ਕੁ ਸਸਤਾ ਪਰ ਇਹ ਆ ਵੀ ਇੱਥੇ ਟਮਾਟਰ ਸਸਤੇ ਹੈਗੇ ਆਪਣੇ ਵਾਲਾ ਹਿਸਾਬ ਨਹੀਂ ਹੈਗਾ ਜਿੱਦੇ ਮੈਂ ਲਾਸਟ ਆਇਆ ਉਹਦੇ ਤਪੇ ਗਏ ਸੀ ਉਹਦੇ ਦੇਖਿਆ ਸੀ ਵੀ 120 125 30 ਰੁਪਏ ਕਿਲੋ ਵਿਕ ਰਹੇ ਸੀਗੇ ਟਮਾਟਰ ਅਮਰੂਦ ਵੀ 80 ਰੁਪਏ ਕਿਲੋ ਵਿਕੀ ਜਾਂਦੇ ਸੀਗੇ ਅਤੇ ਇੰਨਾ ਕੁ ਬਸ ਇਹ ਮਹਿੰਗਾ ਗਾ ਸ਼੍ਰੀਲੰਕਾ ਆਉਣ ਨੂੰ ਦੇਖ ਲਓ ਤੁਸੀਂ ਵਧੀਆ ਗਾ ਸੋਹਣਾ ਸ਼ਹਿਰ ਆ ਕੋਲੰਬੋ ਕੋਲੰਬੋ ਅੱਜ ਜਿਹੜਾ ਆਪਾਂ ਹਿੱਸਾ ਘੁੰਮਿਆ ਗਾ ਇਹ ਬਹੁਤ ਜ਼ਿਆਦਾ ਡਿਵੈਲਪ ਨਹੀਂ ਹੈਗਾ ਮਤਲਬ ਉੱਚੀ ਉੱਚੀਆਂ ਬਿਲਡਿੰਗਾਂ ਵਾਲਾ ਹਿੱਸਾ ਨਹੀਂ ਹੈਗਾ ਕੱਲ੍ਹ ਨੂੰ ਜਾਵਾਂਗੇ ਆਪਾਂ ਉਹ ਪਾਸੇ ਨੂੰ ਲੋਟਸ ਟਾਵਰ ਆ ਜਿਹੜਾ ਸਭ ਤੋਂ ਫੇਮਸ ਹੈਗਾ ਮੈਂ ਬੈਕ ਕੈਮਰੇ ਨਾਲ ਦਿਖਾ ਦੇਣਾ ਰਾਤ ਦੇ ਟਾਈਮ 'ਤੇ ਇੱਥੋਂ ਦਿਖ ਰਿਹਾ ਗਾ ਸਾਹਮਣੇ ਲੋਟਸ ਟਾਵਰ ਉਹ ਲੈਂਜ ਦੂਜੇ ਪਾਸੇ ਫੋਨ ਦਾ ਅਤੇ ਇਹ ਹੈਗਾ ਲੋਟਸ ਟਾਵਰ ਅਤੇ ਐਂ ਦਾ ਸਾਰਾ ਜਿਹੜਾ ਇਹ ਰਾਤ ਦਾ ਮਾਹੌਲ ਹੈਗਾ ਸ਼੍ਰੀਲੰਕਾ ਦਾ ਸ਼ਹਿਰ ਰਾਤ ਨੂੰ ਵੀ ਇਹ ਮਤਲਬ ਹਜੇ ਤੱਕ ਤਾਂ ਵਧੀਆ ਪੱਖਿਆ ਚੱਲ ਰਿਹਾ ਹੈਗਾ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ ਉਹ ਬਿਲਡਿੰਗ ਬਣੀ ਜਾਂਦੀ ਆ ਆਹ ਆ ਗਈਆਂ ਬਿਲਡਿੰਗਾਂ ਉਹ ਬੁੱਧਾ ਜੀ ਦਾ ਜਿਹੜਾ ਉਹ ਮੰਦਰ ਆ ਗਿਆ ਵੀ ਐਂ ਦਾ ਸਾਰਾ ਮਾਹੌਲ ਹੈਗਾ ਅਤੇ ਆਹ ਆਪਣਾ ਇੱਥੇ ਹੈਗਾ ਹੋਟਲ ਸਿਟੀ ਬੈਡਸ ਆ ਇਹਦਾ ਮਤਲਬ 1200 ਰੁਪਇਆ ਆਪਣੇ ਇੰਡੀਆ ਵਾਲਾ ਕਿਰਾਇਆ ਅਤੇ ਇਹਨਾਂ ਵਾਲਾ 1500 ਰੁਪਇਆ ਹੈਗਾ ਐਂ ਦਾ ਸਾਰਾ ਬਾਕੀ ਇੱਥੇ ਇੱਕ ਇਹਦੇ ਪਿਛਲੇ ਪਾਸੇ ਬਣਿਆ ਹੋਇਆ ਮੰਕੀ ਬੈਡਸ ਇਹਦੇ ਪਿਛਲੇ ਪਾਸੇ ਆ ਸੋਹਣਾ ਗਾ ਉਹ ਹੋਸਟਲ ਬਣਿਆ ਹੁੰਦਾ ਅਤੇ ਵੀ ਬੈੱਡ ਵਾਲਾ ਪਰ ਬੈੱਡ ਵਾਲਾ ਹਿਸਾਬ ਹੈਗਾ ਉਹ ਆਪਣਾ 350 ਰੁਪਇਆ ਬਣਦਾ ਇੰਡੀਆ ਦਾ ਉਹ ਹਿਸਾਬ ਨਾਲ ਮਿਲ ਜਾਂਦਾ ਗਾ ਅਤੇ ਹੁਣ ਅਸੀਂ ਬਸ ਹੋਟਲ ਚੱਲਾਂਗੇ ਕੱਲ੍ਹ ਨੂੰ ਆਪਾਂ ਉੱਥੇ ਚੱਲਾਂਗੇ ਲੋਟਸ ਟਾਵਰ ਦੇਖਣ ਅਤੇ ਹੋਰ ਬਹੁਤ ਸੋਹਣੀਆਂ ਥਾਵਾਂ ਨੇ ਜੀ ਵੀ ਇੱਥੇ ਉਹ ਥਾਵਾਂ ਵੀ ਆ ਯਾਰ ਚਾਈਨਾ ਇਨਵੈਸਟਮੈਂਟ ਕਰਾ ਚਾਈਨਾ ਇੱਥੋਂ ਇਹਨਾਂ ਤੋਂ ਲੈਂਡ ਲਾ ਕੇ ਇੱਥੇ ਜਗ੍ਹਾ ਬਣਾ ਰਿਹਾ ਉਹ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਸਾਰਾ ਕੁਛ ਗੁਰਦੁਆਰਾ ਸਾਹਿਬ ਦੀ ਕੱਲ੍ਹ ਵੀਡੀਓ ਆ ਗਈ ਸੀ ਅੱਜ ਇਹ ਆਪਾਂ ਸ਼੍ਰੀਲੰਕਾ ਦਾ ਦੇਖਿਆ ਕਿੰਨਾ ਕੁ ਮਹਿੰਗਾ ਕਿੰਨਾ ਕੁ ਸਸਤਾ ਅਤੇ 500 ਰੁਪਇਆ ਇੰਡੀਆ ਦਾ ਖਰਚ ਕੀਤਾ ਗਾ ਹੁਣ ਮੈਂ ਚੱਲਿਆ ਅੰਦਰ ਚੱਲ ਕੇ ਆਪਾਂ ਸੌਂਦੇਗੇ ਅਤੇ ਬਾਕੀ ਦਾ ਫਿਰ ਗੱਲਬਾਤ ਕਰ ਦਿਆਂਗੇ ਕੱਲ੍ਹ ਸਵੇਰੇ ਕਰਾਂਗੇ ਹੁਣ ਮੁਲਾਕਾਤ ਸਵੇਰੇ ਮਿਲਾਂਗੇ ਬਹੁਤ ਸੋਹਣਾ ਸ਼੍ਰੀਲੰਕਾ ਹਜੇ ਤੱਕ ਜਿੰਨਾ ਕਿ ਦੇਖਿਆ ਬਹੁਤ ਨਜ਼ਾਰਾ ਆ ਰਿਹਾ ਘੁੰਮ ਕੇ ਇੱਥੇ ਸਵਾਦ ਆ ਰਿਹਾ ਨਵੀਆਂ ਗੱਡੀਆਂ ਜਿਹੜੇ ਬ੍ਰਾਂਡ ਆਪਣੇ ਵੀ ਹੈਗੇ ਹਨ ਕਿਉਂਕਿ ਸਾਡਾ ਇਹ ਪਹਿਲਾ ਇੰਟਰਨੈਸ਼ਨਲ ਟੂਰ ਆ ਗਿਆ ਇਹ ਤੋਂ ਪਹਿਲਾਂ ਅਸੀਂ ਇੰਟਰਨੈਸ਼ਨਲੀ ਟਰੈਵਲ ਨਹੀਂ ਕੀਤਾ ਹਾਲਾਂਕਿ ਪਾਕਿਸਤਾਨ ਦੇ ਵਿੱਚ ਜ਼ਰੂਰ ਗਏ ਆਪਾਂ ਇੱਕ ਦਿਨ ਵਾਸਤੇ ਪਰ ਪਾਕਿਸਤਾਨ ਨੂੰ ਮੈਂ ਕਦੇ ਵੀ ਉੱਧਰਲੇ ਪੰਜਾਬ ਨੂੰ ਕਦੇ ਇੰਟਰਨੈਸ਼ਨਲ ਨਹੀਂ ਮੰਨਦਾ ਹੁੰਦਾ ਉਹ ਪੰਜਾਬ ਦੇ ਟੂਰ ਰਹੂਗਾ ਆਪਣਾ ਅਤੇ ਹੁਣ ਅਸੀਂ ਚੱਲਿਆਂ ਸੌਂਦੇ ਹੈਗੇ ਕੱਲ੍ਹ ਸਵੇਰੇ ਨਵੇਂ ਸਫ਼ਰ 'ਤੇ ਨਿਕਲਾਂਗੇ ਅਤੇ ਕੱਲ੍ਹ ਹੁਣ ਬਸ ਹੁਣ ਆਪਾਂ ਬਹੁਤ ਜ਼ਿਆਦਾ ਜਿਹੜਾ ਡਿਵੈਲਪਡ ਏਰੀਆ ਹੈਗਾ ਉਹ ਦਿਖਾਉਣਾ ਅਤੇ ਉਹ ਥਾਵਾਂ ਦਿਖਾਉਣੇ ਆ ਜਿੱਥੇ ਸਰਕਾਰੀ ਦਫ਼ਤਰ ਸੀ ਜਿਵੇਂ ਵਾਈਟ ਹਾਊਸ ਬਣਿਆ ਹੋਇਆ ਨਾ ਉਵੇਂ ਇਹਨਾਂ 'ਤੇ ਬਣਿਆ ਹੋਇਆ ਰਾਜ ਸਭਾ ਮੇਰੇ ਖਿਆਲ ਨਾਲ ਉਹ ਉੱਥੇ ਲੋਕਾਂ ਨੇ ਕਬਜ਼ਾ ਕਰ ਲਿਆ ਸੀ ਜਦੋਂ ਇੱਥੇ ਕ੍ਰਾਈਸਿਸ ਆਇਆ ਸੀ ਚਾਈਨਾ ਨੇ ਹੈਲਪ ਕੀਤੀ ਸੀ ਕਿਵੇਂ ਕੀਤੀ ਉਹ ਸਾਰਾ ਕੁਝ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਦਾਂਗੇ ਅਤੇ ਆਹ ਦੇਖ ਲਓ ਗੱਡੀ ਜਿਹੜੀ ਉਹ ਆਈ ਹੈ ਨਾ ਉਹ ਟੋਇਟਾ ਦੀ ਹੈਗੀ ਬਹੁਤ ਸੋਹਣੀਆਂ ਕਾਰਾਂ ਨੇ ਯਾਰ ਇੱਥੇ ਕਾਰਾਂ ਮੈਂ ਤਾਂ ਜੇ ਦੇਖੀਆਂ ਨਾ ਕੱਲ੍ਹ ਨੂੰ ਤੁਹਾਨੂੰ ਕਾਰਾਂ ਵੱਡੀਆਂ ਕਾਰਾਂ ਦਿਖਾਵਾਂਗੀ ਸਾਰਾ ਕੁਝ ਦੇਖਾਂਗੇ ਇਹ ਟੋਇਟਾ ਦੀ ਨਹੀਂ ਆ ਮਿਲਾਂਗੇ ਕੱਲ੍ਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤਾਂ ਕਿ ਹੋਰਾਂ ਤੱਕ ਵੀਡੀਓ ਪਹੁੰਚੇ